ਕੱਲ ਕੈਨੇਡਾ ਦੀ ਸੁਣਦੇ ਆ ਕਿ ਪਲਾਜ਼ਾ 'ਚ ਲੜਾਈ ਹੋ ਗਈ। ਕਰੀਏ ਕ੍ਰਿਮੀਨਲ ਰੈਕਟ ਦੀ ਕਿ ਉਹਦਾ ਆਪਣੀ ਪੀਆਰ ਦੇ ਉੱਤੇ ਇਫੈਕਟ ਪੈਂਦਾ ਵਾ ਕਿ ਨਹੀਂ। I get a lot of calls ਜਿੱਥੇ ਇਦਾਂ ਹੀ ਕੋਈ ਨਾ ਕੋਈ ਆਰਗੂਮੈਂਟ ਹੁੰਦੀ ਹੈ, ਕੋਈ ਲੜਾਈ ਹੋ ਜਾਂਦੀ ਹੈ। ਜਦੋਂ ਆਪਾਂ ਇੰਡੀਆ ਤੋਂ ਆਉਂਦੇ ਆ ਉੱਥੇ ਨਹੀਂ ਹੁੰਦਾ ਕਿ ਆਪਾਂ ਪੁਲਿਸ ਨੂੰ ਕਾਲ ਕਰ ਦਿੱਤੀ ਕਿ ਮੇਰੇ ਹਸਬੈਂਡ ਨੂੰ ਨਾ ਦੋ ਕੁ ਦਬਕੇ ਮਾਰ ਕੇ ਚਲੇ ਜਾਓ। ਕੋਈ ਹਸਬੈਂਡ ਰੋਂਦਾ ਧਮਕਾਉਂਦਾ, ਕਿੱਥੇ ਆਪਾਂ ਕੰਪਲੇਂਟ ਕਰ ਸਕਦੇ। PR, ਵਰਕ ਪਰਮਿਟ, ਵਿਜ਼ਿਟਰ, ਸਟੂਡੈਂਟ, ਉਹਨਾਂ ਤੇ ਇਫੈਕਟ ਪੈਂਦਾ ਹੀ ਪੈਂਦਾ। ਡਿਵੋਰਸ ਟੈਕਨੀਕਲੀ 3 ਤਰ੍ਹਾਂ ਦੇ ਹੁੰਦੇ ਆ। ਤੁਸੀਂ ਟੈਨੈਂਟ ਨੂੰ ਬੇਸਿਕ ਕੰਫਰਟ ਦੇ ਆਪਾਂ ਬਹੁਤ ਸਾਰੀਆਂ ਖਬਰਾਂ ਅੱਜ ਕੱਲ੍ਹ ਕੈਨੇਡਾ ਦੀਆਂ ਸੁਣਦੇ ਆ ਕਿ ਪਲਾਜ਼ਾ 'ਚ ਲੜਾਈ ਹੋ ਗਈ ਜਾਂ ਫਿਰ ਐਵੇਂ ਹੁੰਦਾ ਵਾ ਕਿ ਸਪਾਊਸ ਇੱਕ ਜਾਣਾ ਕੈਨੇਡਾ ਆ ਜਾਂਦਾ ਵਾ। ਮੰਨ ਲਵੋ ਕਿ ਕੁੜੀ ਆ ਗਈ ਤੇ ਉਹ ਆਪਣੇ ਹਸਬੈਂਡ ਨੂੰ ਬੁਲਾ ਤਾਂ ਲੈਂਦੀ ਆ, ਪਰ ਇੱਥੇ ਆ ਕੇ ਉਹਦੇ ਤੇ ਝੂਠੇ ਐਲੀਗੇਸ਼ਨਸ ਲਾ ਦਿੰਦੀ ਆ। ਜਾਂ ਫਿਰ ਜੇ ਆਪਾਂ ਗੱਲਬਾਤ ਕਰੀਏ ਕ੍ਰਿਮੀਨਲ ਰੈਕਟ ਦੀ ਕਿ ਉਹਦਾ ਆਪਣੇ ਪੀਆਰ ਦੇ ਉੱਤੇ ਇਫੈਕਟ ਪੈਂਦਾ ਵਾ ਕਿ ਨਹੀਂ। ਡਾਈਵੋਰਸ ਦੀ ਗੱਲ ਹੋ ਜਾਵੇ ਕਿ ਬੱਚਿਆਂ ਦੀ ਕਸਟਡੀ ਕਿਹਦੇ ਕੋਲ ਜਾਂਦੀ ਆ, ਜਾਂ ਫਿਰ ਇੱਕ ਹਸਬੈਂਡ ਨੂੰ ਆਪਣੀ ਵਾਈਫ ਨੂੰ ਕਿੰਨੇ ਪੈਸੇ ਦੇਣੇ ਪੈਂਦੇ ਆ ਡਾਈਵੋਰਸ ਦੇ ਲਈ। ਆਪਾਂ ਨੂੰ ਇਹ ਸਾਰੇ ਗੱਲਾਂ ਦਾ ਪਤਾ ਨਹੀਂ ਹੁੰਦਾ। ਕਈ ਵਾਰ ਕੀ ਹੁੰਦਾ ਵਾ ਕਿ ਆਪਾਂ ਆਪਣੀ ਜਗ੍ਹਾ ਤੇ ਤਾਂ ਸਹੀ ਹੁੰਦੇ ਆ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਰਾਈਟਸ ਕੀ ਆ, ਖਾਸ ਕਰਕੇ ਜਦੋਂ ਆਪਾਂ ਕਿਸੇ ਵੀ ਕੰਟਰੀ 'ਚ ਐਜ਼ ਅ ਨਿਊ ਇਮੀਗ੍ਰੈਂਟ ਹੁੰਦੇ ਆ। ਸੋ ਅੱਜ ਆਪਾਂ ਆਏ ਸੀਗੇ ਬਾਠ ਲਾਅ, ਮੈਡਮ ਸੁਪ੍ਰੀਤ ਸਾਡੇ ਨਾਲ ਆ। ਸੋ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਸੋ ਆਪਾਂ ਸਟਾਰਟ ਕਰਾਂਗੇ ਫੇਕ ਐਲੀਗੇਸ਼ਨਸ ਤੋਂ। ਫੇਕ ਐਲੀਗੇਸ਼ਨਸ ਬਾਈ ਸਪਾਊਸ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਆ? ਬਹੁਤ ਵਧੀਆ, ਤੁਸੀਂ ਦੱਸੋ। ਸੋ ਤੁਸੀਂ ਸਾਨੂੰ ਪਹਿਲਾਂ ਆਪਣੇ ਪ੍ਰੋਫੈਸ਼ਨ ਬਾਰੇ ਦੱਸੋ। ਹਾਂਜੀ, ਸੋ ਆਈ ਵਰਕ ਵਿਦ ਬਾਠ ਲਾ। ਇੱਥੇ ਅਸੀਂ ਮਲਟੀ ਸਰਵਿਸ ਫਰਮ ਹੈਗੇ ਆ, ਪਰ ਮੈਂ ਟਿਪਿਕਲੀ ਸਿਰਫ ਕ੍ਰਿਮੀਨਲ ਕੇਸਿਸ ਨਾਲ ਡੀਲ ਕਰਦੀ ਹਾਂ, ਕ੍ਰਿਮੀਨਲ ਡਿਫੈਂਸ। ਬਟ ਇਨ ਜਨਰਲ ਵੀ ਡੀਲ ਵਿਦ ਇਮੀਗ੍ਰੇਸ਼ਨ, ਫੈਮਿਲੀ ਐਂਡ ਰੀਅਲ ਏਸਟੇਟ। ਓਕੇ, ਸੋ ਅੱਜ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਜਿਹੜੀਆਂ ਮੇਨ ਲੋਕਾਂ ਦੀਆਂ ਪ੍ਰੋਬਲਮਸ ਹੁੰਦੀਆਂ ਵਾ, ਤੇ ਸਾਡੇ ਤੱਕ ਨਾ ਬਹੁਤ ਲੋਕਾਂ ਨੇ ਕੰਟੈਕਟ ਵੀ ਕੀਤਾ, ਪਰ ਜਿਵੇਂ ਸਾਡਾ ਪ੍ਰੋਫੈਸ਼ਨ ਉਹ ਨਹੀਂ ਹੈਗਾ, ਸੋ ਸਾਨੂੰ ਪਤਾ ਨਹੀਂ ਹੁੰਦਾ। ਸੋ ਸਾਡਾ ਇਹ ਮਕਸਦ ਸੀਗਾ ਕਿ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ, ਸੋ ਤਾਂ ਕਿ ਉਹਨਾਂ ਲੋਕਾਂ ਦੀ ਹੈਲਪ ਵੀ ਹੋ ਜਾਵੇ ਤੇ ਉਹਨਾਂ ਨੂੰ ਉਹਨਾਂ ਦੇ ਰਾਈਟਸ ਦਾ ਵੀ ਪਤਾ ਲੱਗੇ। ਹੁਣ ਜਿਵੇਂ ਫੇਕ ਐਲੀਗੇਸ਼ਨਸ ਬਾਈ ਸਪਾਊਸ ਹੁੰਦੇ ਆ ਕਿ ਕਈ ਵਾਰ ਕੀ ਹੁੰਦਾ ਵਾ ਕਿ ਇੰਡੀਆ ਦੇ ਵਿੱਚ ਅੱਜ ਕੱਲ੍ਹ ਇਹ ਚੱਲ ਰਿਹਾ ਵਾ ਕਿ ਆਪਾਂ ਐਸ ਪੜ੍ਹੀ ਕੁੜੀ ਲੱਭ ਲੈਂਦੇ ਆ, ਮੁੰਡੇ ਵਾਲੇ ਪੈਸੇ ਲਾ ਦਿੰਦੇ ਆ ਤੇ ਕੁੜੀ ਕੈਨੇਡਾ ਆ ਜਾਂਦੀ ਆ, ਤੇ ਜਦੋਂ ਆਪਣੇ ਉਹ ਸਪਾਊਸ ਨੂੰ ਬੁਲਾ ਤਾਂ ਲੈਂਦੀ ਆ, ਪਰ ਇੱਥੇ ਆ ਕੇ ਕੀ ਹੁੰਦਾ ਵਾ ਕਈ ਵਾਰ ਕਿਸੇ ਕਾਰਨ ਕਰਕੇ ਉਹਨਾਂ ਦੀ ਅਣਬਣ ਹੋ ਜਾਂਦੀ ਆ ਤੇ ਉਹ ਮੁੰਡੇ ਦੇ ਉੱਤੇ ਝੂਠੇ ਐਲੀਗੇਸ਼ਨਸ ਲਾ ਦਿੰਦੀ ਆ। ਸਾਡੇ ਨਾਲ ਨਾ ਰੀਸੈਂਟਲੀ ਇੱਕ ਵੀਰਾ ਸੀਗਾ, ਉਹਨੇ ਆਪਣੀ ਸਟੋਰੀ ਸ਼ੇਅਰ ਕੀਤੀ। ਉਹ ਕਹਿੰਦੀ ਕਿ ਮੇਰੀ ਵਾਈਫ ਦੇ ਨਾਲ ਲੜਾਈ ਹੋ ਗਈ, ਜਿਵੇਂ ਆਪਣੀ ਘਰੇਲੂ ਹੈ ਨਾ, ਛੋਟੀਆਂ ਛੋਟੀਆਂ ਗੱਲਾਂ ਤੇ ਕਈ ਵਾਰ ਨੋਕ ਝੋਕ ਹੋ ਜਾਂਦੀ ਆ, ਤੇ ਉਹਨਾਂ ਨੇ ਇੰਨਾ ਸੀਰੀਅਸ ਨੇ ਲਿਆ। ਕਹਿੰਦੀ ਮੈਂ ਤਾਂ ਚਲੇ ਗਿਆ ਆਪਣੇ ਕੰਮ ਦੇ ਉੱਤੇ। ਉਹ ਟਰੱਕ ਚਲਾਉਂਦੇ ਸੀਗੇ, USA ਚਲੇ ਗਏ। ਪਿੱਛੋਂ ਵਾਈਫ ਨੇ ਕੰਪਲੇਂਟ ਕਰ ਦਿੱਤੀ, ਤੇ ਜਦੋਂ ਉਹ ਬਾਰਡਰ ਕ੍ਰਾਸ ਕਰਨ ਲੱਗੇ, ਕੈਨੇਡਾ 'ਚ ਐਂਟਰ ਹੋਣ ਲੱਗੇ, ਤੇ ਉੱਥੇ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ। ਉਹਨਾਂ ਨੇ ਕਿਹਾ ਕਿ ਤੇਰੀ ਵਾਈਫ ਨੇ ਆਹ ਐਲੀਗੇਸ਼ਨਸ ਲਾਏ ਆ ਕਿ ਤੂੰ ਉਹਨਾਂ ਨੂੰ ਹੈਰਾਸ ਕੀਤਾ ਵਾ। ਸੋ ਇਸ ਕੇਸ ਦੇ ਵਿੱਚ ਕਈ ਵਾਰ ਮੁੰਡਾ ਹੁੰਦਾ ਤਾਂ ਸਹੀ ਆ, ਪਰ ਜਿਵੇਂ ਕੈਨੇਡਾ ਦੇ ਵਿੱਚ ਇਹ ਗੱਲ ਆਮ ਕਹੀ ਜਾਂਦੀ ਆ ਨਾ, ਖਾਸ ਕਰਕੇ ਕੁੜੀਆਂ ਵੱਲੋਂ ਆਪਣੇ ਹਸਬੈਂਡ ਨੂੰ, ਕਿ ਤੈਨੂੰ ਪਤਾ ਨਹੀਂ ਤੂੰ ਕੈਨੇਡਾ 'ਚ ਵੀ ਇੱਥੇ ਵੂਮਨ ਦੀ ਜ਼ਿਆਦਾ ਸੁਣੀ ਜਾਂਦੀ ਆ, ਹੈ ਨਾ। ਸੋ ਇਸ ਕੇਸ ਦੇ ਵਿੱਚ ਇੱਕ ਮੁੰਡੇ ਦਾ ਕੀ ਰਾਈਟ ਹੁੰਦਾ ਵਾ? ਸੋ ਪਹਿਲੀ ਗੱਲ, ਇਟਸ ਨਾਟ ਨੈਸੈਸਰੀ ਕਿ ਕੁੜੀ ਦੀ ਜ਼ਿਆਦਾ ਸੁਣੀ ਜਾਂਦੀ ਆ। ਇਟ ਡਿਪੈਂਡਸ ਔਨ ਕੰਪਲੇਨੈਂਟ ਕੌਣ ਆ, ਰਾਈਟ, ਐਂਡ ਇਟ ਡਿਪੈਂਡਸ ਔਨ ਦ ਸਿਚੁਏਸ਼ਨ ਇਨ ਜਨਰਲ। ਸੋ ਇੱਕ ਜਸਟ ਤੁਹਾਡੀ ਸਟੋਰੀ ਦੇ ਨਾਲ ਮੈਂ ਇੱਕ ਹੋਰ ਸਟੋਰੀ ਐਡ ਕਰ ਦਿੰਦੀ ਹਾਂ, ਫਿਰ ਆਪਾਂ ਇਕੱਠੇ ਆਨਸਰ ਕਰ ਦਿੰਦੇ ਹਾਂ। ਆਈ ਗੈਟ ਅ ਲੋਟ ਆਫ ਕਾਲਸ ਜਿੱਥੇ ਇੱਦਾਂ ਹੀ ਕੋਈ ਨਾ ਕੋਈ ਆਰਗੂਮੈਂਟ ਹੁੰਦੀ ਹੈ, ਕੋਈ ਲੜਾਈ ਹੋ ਜਾਂਦੀ ਹੈ, ਐਂਡ ਇਟਸ ਬਹੁਤ ਮਾਮੂਲੀ ਜਿਹੀ ਗੱਲ ਹੁੰਦੀ ਆ, ਬਟ ਜਿਹੜੀ ਵਾਈਫ ਹੁੰਦੀ ਆ ਉਹ ਡਰਾਉਣ ਵਾਸਤੇ ਜਾਂ ਹਸਬੈਂਡ ਨੂੰ ਧਮਕਾਉਣ ਲਈ ਉਹ ਪੁਲਿਸ ਨੂੰ ਇੱਕ ਵਾਰੀ ਕਾਲ ਕਰ ਲੈਂਦੇ ਵੀ ਤੈਨੂੰ ਮੈਂ ਦੱਸਦੀ ਹਾਂ। ਜਦੋਂ ਪੁਲਿਸ ਆ ਜਾਂਦੀ ਆ ਉਦੋਂ ਫਿਰ ਉਹ ਸਾਰਾ ਜੋ ਤੁਹਾਡੀ ਕੰਪਲੇਂਟ ਹੁੰਦੀ ਹੈ ਨਾ, ਉਹ ਸਾਰਾ ਪਾਵਰ ਪੁਲਿਸ ਦੇ ਹੱਥ 'ਚ ਹੁੰਦੀ ਆ। ਉਹਨਾਂ ਨੇ ਚਾਰਜਸ ਲਾਉਣੇ ਨਹੀਂ ਲਾਉਣੇ, ਦੈਟਸ ਆਲ ਇਨ ਦ ਪੁਲਿਸ's ਹੈਂਡ। ਫਿਰ ਵਾਈਫ ਕਹਿੰਦੀ ਨਹੀਂ, ਮੈਂ ਸਿਰਫ ਇਹਨੂੰ ਡਰਾਉਣਾ ਸੀਗਾ, ਤੁਸੀਂ ਪਲੀਜ਼ ਚਾਰਜ ਨਾ ਲਾਓ। ਬਟ ਐਟ ਦੈਟ ਮੋਮੈਂਟ ਜਦੋਂ ਪੁਲਿਸ ਉਦੋਂ ਪਹੁੰਚ ਗਈ, ਫਿਰ ਕੰਪਲੇਨੈਂਟ ਜਿਹਨੇ ਫੋਨ ਕੀਤਾ ਆ ਉਹਦਾ ਕੋਈ ਪਾਵਰ ਨਹੀਂ ਰਹਿੰਦਾ ਕਿ ਮੈਂ ਆਖਾਂ ਵੀ ਤੁਸੀਂ ਚਾਰਜ ਨਾ ਲਾਓ ਜਾਂ ਤੁਸੀਂ ਸਿਰਫ ਇਹਨਾਂ ਨੂੰ ਵਾਰਨਿੰਗ ਦੇ ਦਿਓ। ਸੋ ਫਰਮ ਦੈਨ ਚਾਰਜਸ ਲੱਗ ਜਾਂਦੇ ਆ। ਸੋ ਇਹ ਦੋ ਸਿਚੁਏਸ਼ਨ, ਇੱਕ ਤਾਂ ਤੁਹਾਡੀ ਵਾਲੀ ਹੋ ਗਈ ਜਿੱਥੇ ਵਾਈਫ ਨੇ ਐਕਚੁਅਲੀ ਚਾਰਜਸ ਲਾਤੇ, ਇੱਕ ਇਹ ਸਿਚੁਏਸ਼ਨ ਹੁੰਦੀ ਜਿੱਥੇ ਵਾਈਫ ਨੇ ਸਿਰਫ ਡਰਾਉਣ ਲਈ ਕਾਲ ਕੀਤਾ, ਉਹਨੂੰ ਵਾਰਨਿੰਗ ਦੇਣ ਲਈ, ਬਟ ਉਹ ਚਾਰਜਸ ਲੱਗ ਜਾਂਦੇ ਆ। ਦੋਨੋਂ ਸਿਚੁਏਸ਼ਨ 'ਚ ਹੁਣ ਕੀ ਹੁੰਦਾ ਆ, ਚਾਹੇ ਕੇਸ ਤੁਹਾਡਾ ਸੱਚਾ ਲੱਗਿਆ ਹੋਇਆ ਚਾਹੇ ਝੂਠਾ ਲੱਗਿਆ, ਜੋ ਵੀ ਸਿਚੁਏਸ਼ਨ ਆ, ਇੱਕ ਪੂਰਾ ਪ੍ਰੋਸੀਜਰ ਹੁੰਦਾ ਆ ਜਿੱਤੇ ਚਾਰਜਸ ਲੱਗ ਜਾਂਦੇ ਆ। ਉਹਨਾਂ ਨੇ ਸਟਾਰਟ ਤੋਂ ਲੈ ਕੇ ਫਿਨਿਸ਼ ਤੱਕ ਉਹਨਾਂ ਨੂੰ ਫਾਈਟ ਕਰਨੇ ਆ, ਚਾਹੇ ਉਹ ਸੱਚੇ ਚਾਹੇ ਉਹ ਝੂਠੇ ਆ।
That's the thing. So ਕਈ ਵਾਰੀ ਕੀ ਹੁੰਦਾ right after the situation wife ਕਹਿੰਦੀ ਨਹੀਂ ਮੈਂ ਅਸੀਂ negotiation ਕਰ ਲੈਂਦੇ ਹਾਂ, ਅਸੀਂ ਬੈਠ ਜਾਂਦੇ ਹਾਂ, ਅਸੀਂ ਇੱਦਾਂ ਰਜ਼ਾਮੰਦੀ ਕਰ ਲੈਂਦੇ ਹਾਂ, but there's no option for that at that point. ਕਿ ਜਦੋਂ ਚਾਰਜਸ ਲੱਗ ਜਾਂਦੇ ਆ ਫਿਰ ਤੁਸੀਂ judicial system ਦੇ ਵਿੱਚ ਕੋਰਟ ਦੇ ਸਿਸਟਮ ਵਿੱਚ ਐਂਟਰ ਹੋਗੇ, then there's a whole procedure that you have to follow. ਮਤਲਬ ਫਿਰ ਤੁਸੀਂ ਚਾਰਜਸ ਵਾਪਸ ਨਹੀਂ ਲੈ ਸਕਦੇ. Exactly. ਓਕੇ, ਸੋ ਇਸ ਕੇਸ ਦੇ ਵਿੱਚ ਐਵੇਂ ਵੀ ਹੁੰਦਾ ਵਾ ਕਿ ਜਿਵੇਂ ਵਾਈਫ ਨੇ ਚਾਰਜਸ ਲਵਾ ਦਿੱਤੇ ਹਸਬੈਂਡ ਦੇ ਉੱਤੇ, ਇਕੱਠੇ ਰਹਿ ਸਕਦੇ ਹੁੰਦੇ ਆ ਜਾਂ ਨਹੀਂ? ਸੋ ਜਦੋਂ ਚਾਰਜਸ ਲੱਗਦੇ ਨੇ ਡੋਮੈਸਟਿਕ ਕੇਸ ਰਾਈਟ ਅਵੇ ਕੰਡੀਸ਼ਨ ਲੱਗ ਜਾਂਦੇ ਹੁੰਦੇ ਆ. ਯੂਜੂਅਲੀ ਇਟਸ ਵੀ ਜਿੱਥੇ ਸਿਚੁਏਸ਼ਨ ਹੋਈ ਹੈ, ਜਿਹੜਾ ਘਰ ਹੁੰਦਾ ਹੈ ਉੱਥੇ ਜਿਹੜਾ ਪਰਸਨ ਤੇ ਐਲੀਗੇਸ਼ਨ ਲੱਗੇ ਆ, ਅਕਿਊਜ਼ਡ ਪਰਸਨ, ਉਹਨਾਂ ਨੇ ਉਸ ਘਰ 'ਚ ਨਹੀਂ ਜਾਣਾ ਹੁੰਦਾ. ਇੱਕ ਸਰਟਨ ਰੇਡੀਅਸ ਦਿੱਤਾ ਜਾਂਦਾ ਆ 100 ਮੀਟਰ 200 500 ਮੀਟਰਸ ਵੀ ਇੰਨੇ ਰੇਡੀਅਸ ਵਿੱਚ ਤੁਸੀਂ ਉਹ ਪਰਸਨ ਦੇ ਕੋਲ ਨਹੀਂ ਜਾਣਾ ਜਿੱਥੇ ਉਹ ਕੰਮ ਕਰਦੇ ਆ, ਰਹਿੰਦੇ ਆ ਜਾਂ ਪੜ੍ਹਦੇ ਵੀ ਆ. ਆਲਸੋ ਨੋ ਕੰਟੈਕਟ ਆਰਡਰ ਲੱਗ ਜਾਂਦਾ ਆ ਕਿ ਤੁਸੀਂ ਡਾਇਰੈਕਟਲੀ ਔਰ ਇਨਡਾਇਰੈਕਟਲੀ, ਸੋ ਕਿਸੇ ਦੇ ਥਰੂ ਵੀ ਤੁਸੀਂ ਕੋਈ ਕਮਿਊਨੀਕੇਸ਼ਨ ਨਹੀਂ ਕਰ ਸਕਦੇ. ਸੋ ਨੋ ਕਾਲ, ਟੈਕਸਟ, ਈਮੇਲ, ਨਥਿੰਗ. ਮੈਨੂੰ ਲੱਗਦਾ ਕਿ ਇਹ ਚੀਜ਼ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਆ ਉੱਥੇ ਨਹੀਂ ਹੁੰਦਾ ਕਿ ਆਪਾਂ ਪੁਲਿਸ ਨੂੰ ਕਾਲ ਕਰ ਦਿੱਤੀ ਕਿ ਮੇਰੇ ਹਸਬੈਂਡ ਨੂੰ ਨਾ 2 ਦਬਕੇ ਮਾਰ ਕੇ ਚਲੇ ਆਵੋ. ਐਗਜ਼ੈਕਟਲੀ, ਆਪਾਂ ਉਹ ਚੀਜ਼ ਫੋਲੋ ਕਰ ਲੈਂਦੇ ਆ. ਬਟ ਕੈਨੇਡਾ ਦੇ ਵਿੱਚ ਰੂਲ ਅਲੱਗ ਆ, ਕਿਉਂਕਿ ਮੈਨੂੰ ਲੱਗਦਾ ਪੁਲਿਸ ਨੂੰ ਵੀ ਇਹ ਲੱਗਦਾ ਹੋਊਗਾ ਕਿ ਹਸਬੈਂਡ ਦਾ ਪ੍ਰੈਸ਼ਰ ਨਾ ਹੋਵੇ ਵਾਈਫ ਦੇ ਉੱਤੇ ਕਿ ਜਿਹੜੇ ਚਾਰਜਸ ਵਾਪਸ ਲੈ ਰਹੀ ਆ ਨਾ. ਹਾਂਜੀ, ਸੋ ਜਿਹੜੀ ਮੈਂਡੇਟਰੀ ਚਾਰਜਿੰਗ ਪਾਲਿਸੀ ਹੈਗੀ ਵੀ ਜਦੋਂ ਪੁਲਿਸ ਪਹੁੰਚ ਗਈ, ਜੇ ਉਹਨਾਂ ਨੂੰ ਡੋਮੈਸਟਿਕ ਸਿਚੁਏਸ਼ਨ, ਸੋ ਹਸਬੈਂਡ ਵਾਈਫ, ਗਰਲਫ੍ਰੈਂਡ ਬॉयਫ੍ਰੈਂਡ, ਕੋਈ ਵੀ ਰਿਲੇਸ਼ਨਸ਼ਿਪ ਦੇ ਵਿੱਚ ਜੇ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਲੱਗਦਾ ਵੀ ਇੱਥੇ ਕੋਈ ਵਾਇਲੈਂਸ ਯੂਜ਼ ਹੋਇਆ ਆ, ਕੋਈ ਫੋਰਸ ਯੂਜ਼ ਹੋਇਆ ਆ, ਤਾਂ ਉਹਨਾਂ ਦੀ ਮੈਂਡੇਟਰੀ ਚਾਰਜਿੰਗ ਪਾਲਿਸੀ ਦੇ ਅੰਡਰ ਉਹਨਾਂ ਨੂੰ ਚਾਰਜ ਲਾਉਣੇ ਹੀ ਪੈਂਦੇ ਆ. ਸੋ ਦ ਪੁਲਿਸ ਕੈਨ ਨਾਟ ਵਾਕ ਅਵੇ, ਉੱਥੋਂ ਜਾ ਨਹੀਂ ਸਕਦੇ ਸੋਚ ਕੇ ਵੀ ਸ਼ਾਇਦ ਨਹੀਂ ਕੁਛ ਹੋਇਆ. ਇਫ ਦੇ ਥਿੰਕ ਈਵਨ ਅ ਲਿਟਲ ਬਿਟ ਦੈਟ ਸਮਥਿੰਗ ਹੈਪਨਡ, ਉਹਨਾਂ ਨੂੰ ਚਾਰਜ ਲਾਉਣੇ ਪੈਂਦੇ ਆ. ਸੋ ਈਵਨ ਇਫ ਜੇ ਤੁਸੀਂ ਵਾਰਨਿੰਗ ਦੇਣ ਨੂੰ ਬੁਲਾਇਆ ਹੈ ਕਿਸੇ ਨੂੰ, once the police is there they have to charge. So this whole ਡਰਾਉਣਾ and stuff ਇਹ ਚੱਲਦਾ ਨਹੀਂ. ਓਕੇ, ਬਟ ਐਵੇਂ ਹੁੰਦਾ ਵਾ ਕਿ ਸੁਣਵਾਈ ਤਾਂ ਦੋਨਾਂ ਦੀ ਹੁੰਦੀ ਆ ਨਾ ਤੁਹਾਡੇ ਅਕੋਰਡਿੰਗ, ਕਿ ਸਿਚੁਏਸ਼ਨ ਦੇਖੀ ਜਾਂਦੀ ਹੈ, ਕੁਛ ਐਵੇਂ ਦਾ ਨਹੀਂ ਹੈਗਾ ਕਿ ਜੇ ਵੂਮਨ ਰਾਈਟਸ ਆ ਤਾਂ ਵੂਮਨ ਦੀ ਸੁਣੀ ਜਾਂਦੀ, ਕਿਉਂਕਿ ਇਹ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਆਮ ਚੱਲਦਾ, ਕੁੜੀਆਂ ਡਰਾਉਂਦੀਆਂ ਆਪਣੇ ਘਰ ਵਾਲੇ ਨੂੰ. ਐਗਜ਼ੈਕਟਲੀ, ਸੋ ਜੇ ਵਾਈਫ ਨੇ ਸ਼ੁਰੂਆਤ 'ਚ ਡਰਾ ਕੇ ਚਾਰਜਸ ਲਵਾ ਵੀ ਦਿੱਤੇ ਤਾਂ ਫਿਰ ਬੰਦੇ ਦੀ ਸੁਣਵਾਈ ਕੋਰਟ ਵਿੱਚ ਹੋਊਗੀ. ਸੋ ਸਾਈਡਸ ਦੋਨੋਂ ਸੁਣੀ ਜਾਣਗੀਆਂ. ਓਕੇ, ਸੋ ਇੱਕ ਨਾ ਸਾਨੂੰ ਹੋਰ ਕਿਸੇ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸੀਗੀ. ਉਹ ਜਿਵੇਂ ਹਸਬੈਂਡ ਵਾਈਫ ਉਹਨਾਂ ਦੀ ਲਵ ਮੈਰਿਜ ਸੀਗੀ. ਸੋ ਹੁਣ ਉਹਨਾਂ ਦੇ ਜਿਹੜਾ ਹਸਬੈਂਡ ਸੀਗਾ ਆਲਰੇਡੀ ਕੈਨੇਡਾ 'ਚ PR ਸੀਗਾ. ਸੋ ਜਦੋਂ ਲਵ ਮੈਰਿਜ ਹੋਈ ਤਾਂ ਕਹਿੰਦੇ ਸਾਡਾ ਸਭ ਕੁਝ ਓਕੇ ਚੱਲੀ ਗਿਆ. ਸੋ ਹੁਣ ਉਹਨਾਂ ਦਾ ਬੇਬੀ ਵੀ ਆ. ਹੁਣ ਕੁੜੀ ਦੇ ਜਿਹੜੇ ਮਦਰ ਇਨ ਲਾਅ ਆਏ ਹੋਏ ਆ, ਹੁਣ ਕਹਿੰਦੇ ਕਿ ਮੁੰਡਾ ਮੇਰੀ PR ਦੀ ਫਾਈਲ ਵੀ ਨਹੀਂ ਲਾ ਰਿਹਾ, ਐਂਡ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਵੀ ਆ, ਮਤਲਬ ਜਿਹੜੇ ਮਦਰ ਇਨ ਲਾਅ ਵੀ ਆ ਜਾਂ ਹਸਬੈਂਡ ਵੀ ਆ. ਤੇ ਉਹ ਕਹਿੰਦੇ ਕਿ ਜੇ ਮੈਂ ਆਪਣੀ ਫੈਮਿਲੀ 'ਚ ਕਿਸੇ ਦਾ ਵੀਜ਼ਾ ਲਗਵਾਉਣਾ ਚਾਹੁੰਦੀ ਹਾਂ ਤਾਂ ਉਹ ਮੈਨੂੰ ਲਗਵਾਉਣ ਵੀ ਨਹੀਂ ਦਿੰਦੇ, ਮੈਨੂੰ ਘਰੋਂ ਬਾਹਰ ਵੀ ਨਹੀਂ ਜਾਣ ਦਿੰਦੇ. ਸੋ ਇਸ ਕੰਡੀਸ਼ਨ ਦੇ ਵਿੱਚ ਇੱਕ ਵੂਮਨ ਦਾ ਕੀ ਰਾਈਟ ਹੁੰਦਾ? ਮਤਲਬ ਉਹ ਕਿੱਥੇ, ਜੇ ਕੋਈ ਹਸਬੈਂਡ ਡਰਾਉਂਦਾ ਧਮਕਾਉਂਦਾ, ਕਿੱਥੇ ਆਪਾਂ ਕੰਪਲੇਂਟ ਕਰ ਸਕਦੇ? ਕਿ ਲੀਗਲ ਉਹੀ ਪ੍ਰੋਸੈਸ ਹੁੰਦਾ ਕਿ ਪੁਲਿਸ ਕਾਲ ਕਰੋ, ਉਹੀ ਹੁੰਦਾ? ਹਾਂਜੀ, ਫॉर ਆਲ ਆਫ ਥੀਸ ਥਿੰਗਸ ਤੁਹਾਨੂੰ ਪੁਲਿਸ ਕੋਲ ਹੀ ਜਾਣਾ ਪਊਗਾ. ਓਕੇ, ਸੋ ਇਹ ਪ੍ਰੋਸੈਸ ਲੰਬਾ ਚੱਲਦਾ ਵਾ ਜਾਂ ਕਿਵੇਂ? ਇਟ ਡਿਪੈਂਡਸ ਤੁਸੀਂ ਕਿਹੜੀ ਸਿਟੀ 'ਚ. ਸਿਟੀਜ਼ ਦੇ ਪੋਪੂਲੇਸ਼ਨ ਦੇ ਅਕੋਰਡਿੰਗ ਹੀ ਉਹਨਾਂ ਦੇ ਕੋਰਟ ਉਨੇ ਹੀ ਫੁੱਲ ਹੁੰਦੇ ਆ. ਸੋ ਬਰੈਂਪਟਨ ਦੀ ਜੇ ਗੱਲ ਕਰੀਏ ਤੁਸੀਂ ਅਰਾਊਂਡ 6 ਮੰਥਸ ਦਾ ਲਾ ਕੇ ਚੱਲੋ ਵੀ ਇੰਨਾ ਕੁ ਤਾਂ ਲੱਗ ਜਾਂਦਾ ਹੈ ਕਿਸੇ ਕੇਸ ਨੂੰ. ਓਕੇ, ਸੋ ਜਦੋਂ ਵੀ ਤੁਸੀਂ ਕਦੇ ਵੀ ਤੁਹਾਡੀ ਕੋਈ ਘਰੇਲੂ ਲੜਾਈ ਵੀ ਹੁੰਦੀ ਹੈ, ਇਸ ਵੀਡੀਓ ਦੇ ਰਾਹੀਂ ਅਸੀਂ ਇਹ ਵੀ ਇੱਕ ਤੁਹਾਨੂੰ ਮੈਸੇਜ ਹੀ ਦੇਣਾ ਚਾਹੁੰਦੇ ਹਾਂ. ਸੋ ਕਈ ਵਾਰ ਛੋਟੀਆਂ ਮੋਟੀਆਂ ਨੋਕ ਝੋਕਾਂ ਹੁੰਦੀਆਂ ਰਹਿੰਦੀਆਂ ਵਾ, ਬਹਿ ਕੇ ਸੁਲਝਾ ਲਿਆ ਕਰੋ, ਕਿਉਂਕਿ ਜਿਵੇਂ ਮੈਡਮ ਨੇ ਦੱਸਿਆ ਕਿ ਇੱਕ ਵਾਰ ਤੁਸੀਂ ਜੇ ਆਪਣੇ ਹਸਬੈਂਡ ਤੇ ਕੋਈ ਕੇਸ ਪਵਾ ਦਿੰਦੇ ਆ ਤਾਂ ਉਹ ਤੁਸੀਂ ਵਾਪਸ ਨਹੀਂ ਲੈ ਸਕਦੇ ਹੁੰਦੇ ਨਾ. ਸੋ ਅਗਲਾ ਕੁਐਸਚਨ ਆਉਂਦਾ ਵਾ, ਜਿਵੇਂ ਹੁਣ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਪਲਾਜ਼ਿਆਂ 'ਚ ਲੜਾਈ ਜਿਹੜੀ ਆਮ ਹੋਈ ਪਈ ਆ. ਦੀਵਾਲੀ ਤੇ ਵੀ ਹੋਈ ਸੀ, ਹੈਲੋਵੀਨ ਤੇ ਵੀ, ਹੈ ਨਾ, ਹਰੇਕ ਤਿਉਹਾਰ ਆਪਣਾ ਲੜਾਈ ਤੋਂ ਬਿਨਾਂ ਨਹੀਂ ਜਾਂਦਾ. ਤੇ ਮੈਨੂੰ ਇਹ ਲੱਗਦਾ ਵਾ ਕਿ ਆਪਣੀ ਏਜ ਹੀ ਐਵੇਂ ਦੀ ਹੁੰਦੀ ਆ ਕਿ ਜਿਵੇਂ ਫਰੈਂਡਸ ਨੇ ਵੀ ਕਹਿ ਦਿੱਤਾ ਵੀ ਕੁਛ ਨਹੀਂ ਹੁੰਦਾ, ਜਿਵੇਂ ਹੈ ਨਾ ਆਪਣਾ ਖੂਨ ਹੀ ਉਹ ਟਾਈਮ ਤੇ ਉਵੇਂ ਦਾ ਹੁੰਦਾ ਕਿ ਆਪਾਂ ਲੜ ਪੈਂਦੇ ਆ, ਬਟ ਆਪਾਂ ਅੱਗੇ ਦਾ ਨਹੀਂ ਸੋਚਦੇ ਕਿ ਅੱਗੇ ਕੀ ਹੋਊਗਾ. ਜਿਵੇਂ ਉਹ ਰੀਸੈਂਟਲੀ ਮੁੰਡੇ ਦਾ ਕੇਸ ਹੋਇਆ ਸੀਗਾ ਕਿ ਪੁਲਿਸ ਨੇ ਰੋਕਿਆ, ਹੈ ਨਾ, ਉਹ ਰੁਕਿਆ ਨਹੀਂ ਤਾਂ ਉਹਦੇ ਤੇ ਕੇਸ ਪੈ ਗਿਆ ਸੀਗਾ. ਸੋ ਜੀ ਇਹੋ ਜਿਹੀ ਕੰਡੀਸ਼ਨ ਆਉਂਦੀ ਆ, ਕ੍ਰਿਮੀਨਲ ਰੈਕਟ ਦਾ ਤੁਹਾਡੀ PR ਤੇ ਇਫੈਕਟ ਪੈਂਦਾ ਵਾ? ਹਾਂਜੀ, ਬਿਲਕੁਲ. ਤੁਹਾਡਾ ਜਿਹੜਾ ਵੀ ਸਟੇਟਸ ਹੋਇਆ
ਸਿਟੀਜ਼ਨਸ਼ਿਪ ਤੋਂ ਥੱਲੇ, ਸੋ PR, ਵਰਕ ਪਰਮਿਟ, ਵਿਜ਼ਿਟਰ, ਸਟੂਡੈਂਟ, ਉਹਨਾਂ ਤੇ ਇਫੈਕਟ ਪੈਂਦਾ ਹੀ ਪੈਂਦਾ, ਕਿਉਂਕਿ ਤੁਸੀਂ ਇੱਕ ਅਗਲਾ ਸਟੈਪ ਲੈਣਾ ਹੁੰਦਾ ਹੈ, ਰਾਈਟ? ਵਰਕ ਪਰਮਿਟ ਤੋਂ ਤੁਸੀਂ PR ਲੈਣੀ, PR ਤੋਂ ਤੁਸੀਂ ਸਿਟੀਜ਼ਨਸ਼ਿਪ ਲੈਣੀ ਆ। ਐਵਰੀ ਸਟੈਪ ਤੇ ਉਹ ਚੀਜ਼ ਤੁਹਾਨੂੰ ਤੰਗ ਕਰੂਗੀ, ਉਹ ਚੀਜ਼ ਬਾਰ-ਬਾਰ ਅੱਗੇ ਆਊਗੀ। ਪਰ ਤੁਸੀਂ ਇਮੀਗ੍ਰੇਸ਼ਨ ਸਟੇਟਸ ਨੂੰ ਵੀ ਛੱਡ ਕੇ, ਐਜ਼ ਯੂ ਨੋ, ਜਦੋਂ ਤੁਸੀਂ ਇਨ ਆਊਟ ਕਰਨਾ ਕੰਟਰੀ, ਉੱਥੇ ਵੀ ਸ਼ੋ ਹੋਊਗਾ। ਐਂਡ ਇੱਥੇ ਜੌਬ ਤੋਂ ਬਿਨਾਂ ਤਾਂ ਆਪਣਾ ਕਿਸੇ ਦਾ ਗੁਜ਼ਾਰਾ ਨਹੀਂ ਹੈਗਾ। ਜੌਬ ਲੈਣ ਵੇਲੇ ਵੀ ਜਦੋਂ ਕ੍ਰਿਮੀਨਲ ਰੈਕਡ ਚੈੱਕ ਹੋਊਗਾ, ਉੱਥੇ ਸ਼ੋ ਹੋਊ। ਸੋ ਕ੍ਰਿਮੀਨਲ ਰੈਕਡ, ਮੇਨ ਥਿੰਗ ਕੈਨੇਡਾ 'ਚ ਕਹਿੰਦੇ ਨੇ 3 ਚੀਜ਼ਾਂ ਬਚਾਉਣੀਆਂ ਜ਼ਰੂਰੀ ਹੈ। ਇੱਕ ਤੁਹਾਡਾ ਕ੍ਰਿਮੀਨਲ ਰੈਕਡ, ਇੱਕ ਤੁਹਾਡਾ ਡਰਾਈਵਰਸ ਐਬਸਟਰੈਕਟ, ਤੇ ਤੀਜਾ ਤੁਹਾਡਾ ਕ੍ਰੈਡਿਟ ਸਕੋਰ। ਇਹਨਾਂ 'ਚੋਂ ਇੱਕ ਵੀ ਖਰਾਬ ਹੋ ਗਿਆ ਐਂਡ ਦੈਨ ਇਟਸ ਗੋਇੰਗ ਟੂ ਅਫੈਕਟ ਯੂ ਇਨ ਦ ਲੌਂਗ ਰਨ, ਰਾਈਟ? ਸੋ ਕ੍ਰਿਮੀਨਲ ਰੈਕਡ ਨਾਟ ਓਨਲੀ ਤੁਹਾਡੀ ਇਮੀਗ੍ਰੇਸ਼ਨ ਨੂੰ ਅਫੈਕਟ ਕਰੂਗਾ, ਬਟ ਬੇਸਿਕਲੀ ਤੁਹਾਡੇ ਸਾਰੇ ਫਿਊਚਰ 'ਤੇ ਉਹ ਚੀਜ਼ ਡਿਪੈਂਡ ਕਰਦੀ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਡਾਈਵੋਰਸ ਪ੍ਰੋਸੀਡਿੰਗ ਦੀ। ਜੇ ਮੰਨ ਲਵੋ ਕਿ ਆਪਾਂ ਆਪਣੇ ਹਸਬੈਂਡ ਤੋਂ ਡਾਈਵੋਰਸ ਲੈਣਾ ਕਿਸੇ ਕਾਰਨ ਕਰਕੇ ਨਹੀਂ ਆਪਣੀ ਬਣ ਰਹੀ, ਤਾਂ ਸਟੈਪ ਕੀ ਹੁੰਦੇ ਆ? ਸੋ ਡਿਵੋਰਸ ਟੈਕਨੀਕਲੀ 3 ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਕੰਟੈਸਟਡ, ਇੱਕ ਹੁੰਦਾ ਅਨਕੰਟੈਸਟਡ, ਤੇ ਤੀਜਾ ਹੁੰਦਾ ਜੁਆਇੰਟ। ਕੰਟੈਸਟਡ ਹੋ ਗਿਆ, ਲੈਟਸ ਸੇ ਦੇਰ ਇਜ਼ ਹਸਬੈਂਡ ਵਾਈਫ, ਪਾਰਟੀ A ਐਂਡ B। ਵਾਈਫ ਕਹਿੰਦੀ ਕਿ ਮੈਂ ਡਿਵੋਰਸ ਲੈਣਾ, ਉਹਨਾਂ ਨੇ ਆਪਦੀ ਡਿਵੋਰਸ ਪ੍ਰੋਸੀਡਿੰਗ ਦੇ ਵਿੱਚ ਲੈਟਸ ਸੇ ਕੋਈ ਮਨੀ ਮੰਗੀ ਹੋਈ ਆ, ਕੋਈ ਸੋਨਾ ਮੰਗਿਆ ਹੋਇਆ, ਵਟਐਵਰ ਦ ਸਿਚੁਏਸ਼ਨ ਇਜ਼। ਅੱਗੋਂ ਜੇ ਹਸਬੈਂਡ ਨੇ ਵੀ ਕੋਈ ਮੰਗਾਂ ਰੱਖੀਆਂ ਜਾਂ ਕੋਈ ਸ਼ਰਤਾਂ ਰੱਖੀਆਂ ਆ, ਉਹਨੂੰ ਕੰਟੈਸਟਡ ਕਹਿ ਦਿੰਦੇ, ਵੀ ਦੋਨੋਂ ਪਾਰਟੀਜ਼ ਦੇ ਕੋਈ ਨਾ ਕੋਈ ਕਲੇਮ ਹੈਗੇ ਆ। ਸੈਕਿੰਡ ਹੁੰਦਾ ਅਨਕੰਟੈਸਟਡ, ਵੀ ਇੱਕ ਪਾਰਟੀ ਕਲੇਮ ਕਰਦੀ ਆ, ਦੂਜੀ ਪਾਰਟੀ ਦਾ ਕੋਈ ਕਲੇਮ ਨਹੀਂ, ਸੋ ਦੇ ਕੈਨ ਫਾਲ ਇਨਟੂ ਇਟ ਐਂਡ ਅਗਰੀ ਵਿਦ ਇਟ, ਬਟ ਵਨ ਆਫ them does have a claim. Third ਹੁੰਦਾ joint, ਵੀ ਦੋਨੋਂ ਪਾਰਟੀਜ਼ ਸਹਿਮਤ ਨੇ and they both want to get like a mutual divorce ਜਿਹਨੂੰ ਕਹਿ ਦਿੰਦੇ ਆ। So those are the 3 types. But ਕਈ ਵਾਰੀ ਅਸੀਂ ਬਹੁਤ ਐਕਚੁਅਲੀ ਸੁਣਿਆ ਹੋਇਆ ਆ that let's say ਕੁੜੀ ਇੱਥੇ ਆਉਂਦੀ ਆ, ਹਸਬੈਂਡ ਨੂੰ ਬਾਅਦ 'ਚ ਬੁਲਾਉਂਦੀ ਆ, ਇੱਥੇ ਆ ਕੇ ਉਹਨੂੰ ਕਹਿ ਦਿੰਦੀ ਆ that I don't want to stay with you, ਆਪਾਂ ਡਿਵੋਰਸ ਕਰੀਏ। ਮੁੰਡਾ ਗੁੱਸੇ 'ਚ ਆ ਕੇ ਕਹਿੰਦਾ ਵੀ ਇੱਦਾਂ ਕਿੱਦਾਂ ਮੈਂ ਡਿਵੋਰਸ ਤੈਨੂੰ ਦੇ ਦਾਂ, ਵੀ ਮੈਂ ਆ ਵੀ ਕਢਾਊਂਗਾ ਤੇ ਤੂੰ ਜਿਹੜਾ ਖਰਚਾ ਕੀਤਾ ਉਹ ਵੀ ਸਾਰਾ ਕੁਝ ਵੀ ਮੈਂ ਨਹੀਂ ਸਾਈਨ ਕਰਦਾ। ਬਟ ਇਹ ਚੀਜ਼ ਵੀ ਹੋ ਨਹੀਂ ਸਕਦੀ, ਤੁਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ ਟੂ ਸਟੇ ਇਨ ਦ ਮੈਰਿਜ ਵਿਦ ਯੂ। ਸੋ 3 ਗਰਾਊਂਡਸ ਹੁੰਦੀਆਂ ਨੇ, ਜੇ ਉਹ ਤਿੰਨਾਂ 'ਚੋਂ ਕੋਈ ਵੀ ਹੋਵੇ ਦੈਨ ਆਟੋਮੈਟਿਕਲੀ ਤੁਹਾਨੂੰ ਡਿਵੋਰਸ ਮਿਲ ਜੂਗਾ, ਚਾਹੇ ਅਗਲਾ ਬੰਦਾ ਸਾਈਨ ਕਰੇ ਜਾਂ ਨਾ ਕਰੇ। ਪਹਿਲਾ ਤਾਂ ਹੁੰਦਾ ਅਡਲਟਰੀ, ਸੋ ਚੀਟਿੰਗ। ਸੈਕਿੰਡ ਹੋ ਗਿਆ ਕਰੂਅਲਟੀ, ਜਿੱਥੇ ਵੀ ਕੋਈ ਵੀ ਵਾਇਲੈਂਸ ਔਰ ਐਨੀਥਿੰਗ ਲਾਈਕ ਦੈਟ, ਹਰਾਸਮੈਂਟ, ਐਨੀ ਆਫ ਦੋਜ਼ ਆਰ ਇਨਕਲੂਡਡ। ਤੀਜਾ ਆ ਗਿਆ 1 year ਸੈਪਰੇਸ਼ਨ, ਸੋ ਜੇ ਤੁਹਾਡੀ 1 ਸਾਲ ਦੀ ਸੈਪਰੇਸ਼ਨ ਹੈਗੀ ਆ, ਉਹ ਤੋਂ ਬਾਅਦ ਤੁਸੀਂ ਡਿਵੋਰਸ ਲਈ ਅਪਲਾਈ ਕਰ ਸਕਦੇ ਆ। ਦੂਜੀ ਪਾਰਟੀ ਸਾਈਨ ਨਾ ਕਰੇ, ਯੂ ਕੈਨ ਸਟਿਲ, ਯੂ ਹੈਵ ਵੇਜ਼ ਟੂ ਗੈਟ ਇਟ ਡਨ। ਲਾਈਕ ਉਹ ਆਟੋਮੈਟਿਕ ਹੀ ਹੋ ਜਾਂਦਾ? ਨਾਟ ਆਟੋਮੈਟਿਕਲੀ, ਉਹ ਪ੍ਰੋਸੀਡਿੰਗ ਉਹਦੀ ਵੀ ਚੱਲੂਗੀ, ਬਟ ਇਹ ਨਹੀਂ ਵੀ ਇੱਕ ਬੰਦਾ ਜੇ ਡਰਾ ਕੇ ਕਵੇ ਵੀ ਮੈਂ ਤਾਂ ਡਿਵੋਰਸ ਦਿੰਦਾ ਨਹੀਂ, ਤੂੰ ਦੇਖ ਲੈ ਜੋ ਕਰਨਾ ਹੈ, ਇੱਦਾਂ ਨਹੀਂ ਹੁੰਦਾ। ਓਕੇ, ਸੋ ਇਨ ਕੇਸ ਕਿ ਆਪਣੇ ਬੱਚੇ ਵੀ ਹੈਗੇ ਆ, ਸੋ ਜਦੋਂ ਡਾਈਵੋਰਸ ਹੁੰਦਾ ਹਸਬੈਂਡ ਵਾਈਫ ਦਾ, ਸੋ ਬੱਚੇ ਦੇ ਰਾਈਟ, ਕਿਉਂਕਿ ਅਸੀਂ ਤਾਂ ਇਹੀ ਸੁਣਦੇ ਕਿ ਮਦਰ ਨੂੰ ਰਾਈਟ ਮਿਲਦੇ ਆ, ਐਵੇਂ ਹੁੰਦਾ ਵਾ? ਜਾਂ ਫਿਰ ਫਾਈਨੈਂਸ਼ੀਅਲ ਕੰਡੀਸ਼ਨ ਦੇਖੀ ਜਾਂਦੀ ਹੈ ਕਿ ਕਿਹੜਾ ਫਾਈਨੈਂਸ਼ੀਅਲੀ ਸਟਰੋਂਗ ਆ, ਉਹਨੂੰ ਬੱਚਿਆਂ ਦੀ ਕਸਟਡੀ ਮਿਲੂਗੀ? ਬਹੁਤ ਫੈਕਟਰ ਹੁੰਦੇ ਜਿਹੜੇ ਕੰਸੀਡਰ ਹੁੰਦੇ ਆ। ਜਿਹੜੇ ਬੱਚਿਆਂ ਦੀ ਕਸਟਡੀ ਦਾ ਮਸਲਾ ਆ, ਇਹ ਬਹੁਤ ਜ਼ਿਆਦਾ ਵੇਰੀ ਕਰਦਾ ਕੇਸ ਟੂ ਕੇਸ। ਜਸਟ ਜਨਰਲੀ ਜੇ ਆਪਾਂ ਦੇਖੀਏ, ਇੱਕ ਤਾਂ ਫਾਈਨੈਂਸਿਸ ਮੈਟਰ ਕਰਦੇ ਆ। ਸੋ ਲੈਟਸ ਸੇ ਦ ਮਮ ਇਜ਼ ਨਾਟ ਮੇਕਿੰਗ ਐਨੀ ਮਨੀ, ਜਾਂ ਉਹ ਕੋਈ ਗਵਰਨਮੈਂਟ ਦੇ ਬੈਨੀਫਿਟਸ ਤੇ ਨੇ, ਦ ਹਸਬੈਂਡ ਦ ਫਾਦਰ ਇਜ਼ ਮੇਕਿੰਗ ਅ ਲੋਟ ਆਫ ਮਨੀ, ਉਹ ਚੀਜ਼ ਕੰਸੀਡਰ ਹੋਊਗੀ। ਮੈਂਟਲ ਹੈਲਥ ਬਹੁਤ ਕੰਸੀਡਰ ਹੁੰਦਾ ਆ, ਵੀ ਤੁਸੀਂ ਮੈਂਟਲੀ ਸਟੇਬਲ ਹੈਗੇ ਆ, ਤੁਸੀਂ ਟੇਕ ਕੇਅਰ ਕਰ ਸਕਦੇ ਬੱਚੇ ਦੀ। ਤੁਹਾਡੇ ਘਰ ਦਾ ਮਾਹੌਲ ਮੈਟਰ ਕਰਦਾ ਆ। ਲੈਟਸ ਸੇ one person is staying in a shelter, one person has a home, right? So ਉਹ ਵੀ ਮੈਟਰ ਕਰੂਗਾ। obviously the judge wouldn't want ਕਿ ਬੱਚਾ ਸ਼ੈਲਟਰ 'ਚ ਜਾਵੇ, but ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ, ਫਿਰ ਕਸਟਡੀ ਦਿੱਤੀ ਜਾਂਦੀ ਹੈ। ਸੋ ਇਹ ਜ਼ਰੂਰੀ ਨਹੀਂ ਹੈਗਾ ਕਿ ਮਦਰ ਕੋਲ ਜਾਂਦੀ ਜਾਂ ਫਾਦਰ ਕੋਲ ਇਕੱਲੇ ਕੋਲ ਜਾਂਦੀ ਆ। there's different things that matter. ਓਕੇ, ਐਂਡ ਜੇ ਕਸਟਡੀ ਮਦਰ ਕੋਲ ਆਈ, ਸੋ ਫਾਦਰ ਨੂੰ ਬੱਚੇ ਦਾ ਕੁਝ ਦੇਣਾ ਪੈਂਦਾ ਹਰ ਮੰਥ ਮਦਰ ਨੂੰ? ਸੋ ਕਸਟਡੀ ਦੇ ਵੀ ਡਿਫਰੈਂਟ ਟਾਈਪਸ ਹੁੰਦੇ ਆ ਨਾ। ਇੱਕ ਤਾਂ ਹੋ ਗਿਆ ਫੁੱਲ ਕਸਟਡੀ, ਜੁਆਇੰਟ ਹੋ ਜਾਂਦੀ ਆ, ਵਿਜ਼ਿਟੇਸ਼ਨ ਵਗੈਰਾ, ਬਹੁਤ ਚੀਜ਼ਾਂ ਹੁੰਦੀਆਂ ਆ। ਜਿਹੜਾ ਹੁੰਦਾ ਆ ਚਾਈਲਡ ਸਪੋਰਟ, ਉਹ ਵੀ ਹਾਂਜੀ ਡਿਪੈਂਡ ਕਰਦਾ ਆ ਬੱਚੇ ਦੀ ਏਜ ਤੇ, ਫਾਦਰ ਦੀ ਇਨਕਮ ਤੇ। ਸਮਟਾਈਮਸ ਜੇ ਮਦਰ ਜ਼ਿਆਦਾ ਕਮਾਉਂਦੀ ਹੈ ਫਾਦਰ ਨਾਲੋਂ, ਦੈਨ ਮੇਬੀ ਦ ਹਸਬੈਂਡ ਡਜ਼ ਨਾਟ ਨੀਡ ਟੂ ਪੇ। ਸੋ ਇਟ ਡਿਪੈਂਡਸ ਔਨ ਅ ਲੋਟ ਆਫ ਫੈਕਟਰਸ। ਇਨਕਮ ਕੰਸੀਡਰ ਹੁੰਦੀ ਆ, ਹੂਜ਼ ਇਜ਼ ਹਾਇਰ, ਐਂਡ ਐਜ਼ ਵੈਲ ਐਜ਼ ਇੰਡੀਵਿਜੂਅਲ ਇਨਕਮ ਐਜ਼ ਵੈਲ। ਐਂਡ ਜੇ ਆਪਣੇ ਬੇਬੀ ਨਹੀਂ ਹੈਗਾ, ਫਿਰ ਹਸਬੈਂਡ ਵਾਈਫ ਡਾਈਵੋਰਸ ਲੈ ਰਹੇ ਆ, ਐਂਡ ਜਿਵੇਂ ਹਸਬੈਂਡ ਕੋਲ ਪ੍ਰੋਪਰਟੀ ਆ, ਸੋ ਉਹਦਾ ਕੁਝ ਸ਼ੇਅਰ ਮਦਰ ਨੂੰ ਮਿਲਦਾ ਜਾਂ ਨਹੀਂ? ਹਸਬੈਂਡ ਵਾਈਫ, like do you mean husband wife or like husband like kid ਨਹੀਂ ਹੈਗਾ, ਤੁਹਾਡੇ ਬੱਚਾ ਕੋਈ ਨਹੀਂ ਹੈਗਾ, ਸੋ ਤੁਸੀਂ ਹਸਬੈਂਡ ਵਾਈਫ ਹੀ ਆ ਦੋਨੋਂ। ਸੋ ਜਦੋਂ ਡਾਈਵੋਰਸ ਹੋ ਗਿਆ, ਜੇ ਹਸਬੈਂਡ ਕੋਲੇ ਕੋਈ ਪ੍ਰੋਪਰਟੀ ਆ, ਮਤਲਬ ਉਹਦਾ ਕੁਝ ਹਿੱਸਾ ਵਾਈਫ ਨੂੰ ਮਿਲੂਗਾ, ਜਾਂ ਫਿਰ ਵੀ ਜਿਹੜਾ ਹਸਬੈਂਡ ਆ ਉਹਨੂੰ ਵਾਈਫ ਨੂੰ
ਕੁਝ ਫਾਈਨੈਂਸ਼ਲੀ ਜਿਵੇਂ ਹਰ ਮੰਥ ਕੁਝ ਦੇਣਾ ਹੋਊਗਾ ਜਾਂ ਨਹੀਂ? ਹਾਂਜੀ, ਸੋ ਦੋਜ਼ ਆਰ ਟੂ ਡਿਫਰੈਂਟ ਥਿੰਗਸ, ਰਾਈਟ? ਜਦੋਂ ਸਪਲਿਟ ਹੁੰਦੇ ਆ, ਸੋ ਡਿਪੈਂਡਿੰਗ ਔਨ ਅਗੇਨ ਅ ਲਿਟਲ ਬਿਟ ਆਫ ਫੈਕਟਰਸ ਜਿਹੜੇ ਕੇਸ ਟੂ ਕੇਸ ਵੇਰੀ ਕਰਦੇ ਆ, ਪਰ ਜੇ ਈਜ਼ੀ ਰਿਸਪੌਂਸ ਦੀ ਹਾਂਜੀ 50-50 ਸਾਰਾ ਕੁਝ ਸਪਲਿਟ ਹੋਊਗਾ। ਪਰ ਦੈਨ ਤੁਸੀਂ ਡੀਟੇਲ 'ਚ ਜਾ ਸਕਦੇ ਆ ਵੀ ਜੇ ਇੱਕ ਜਾਣਾ ਕਹੇ ਮੈਂ ਜ਼ਿਆਦਾ ਡਾਊਨ ਪੇਮੈਂਟ ਦਿੱਤੀ ਸੀ ਘਰ ਦੇ ਵਿੱਚ, ਮੈਂ ਪੇਮੈਂਟਸ ਕੀਤੀਆਂ ਸੀ, ਫਿਰ ਉਹਦੇ ਹਿਸਾਬ ਨਾਲ ਥੋੜ੍ਹਾ ਜਿਹਾ ਡਿਵੀਜ਼ਨ 'ਚ ਫਰਕ ਪੈ ਜਾਊਗਾ। ਬਟ ਹਾਂਜੀ ਸਾਰਾ ਕੁਝ ਸਪਲਿਟ ਹੁੰਦਾ ਆ, ਸਾਰਾ ਕੁਝ ਵੀ ਵਾਈਫ ਨੂੰ ਵੀ ਕੁਝ ਮਿਲੂਗਾ, ਹਸਬੈਂਡ ਨੂੰ ਵੀ ਮਿਲੂਗਾ। ਜਿਹੜੀ ਗੱਲ ਆ ਜਾਂਦੀ ਹੈ ਸਪਾਊਸਲ ਸਪੋਰਟ ਦੀ, ਅਗੇਨ ਡਿਪੈਂਡਿੰਗ ਔਨ ਇਨਕਮ, ਲੈਟਸ ਸੇ ਦ ਹਸਬੈਂਡਸ ਮੇਕਿੰਗ 100,000, ਦ ਵਾਈਫਸ ਮੇਕਿੰਗ 50,000, ਜਿਹੜੀ ਉਹ ਵਾਈਫ ਦੀ ਸਟੈਂਡਰਡ ਆਫ ਲਿਵਿੰਗ ਸੀ ਵਿਦ ਦ ਹਸਬੈਂਡ, ਉਸ ਚੀਜ਼ ਨੂੰ ਮੇਨਟੇਨ ਕਰਨ ਵਾਸਤੇ ਹਸਬੈਂਡ ਨੂੰ ਸਪੋਰਟ ਦਾ ਆਰਡਰ ਮਿਲ ਸਕਦਾ ਆ ਵੀ ਤੁਸੀਂ ਆਪਦੀ ਵਾਈਫ ਨੂੰ ਸਪੋਰਟ ਕਰੋ ਤਾਂ ਕਿ ਉਹਦੀ ਜੋ ਲਿਵਿੰਗ ਸਟੈਂਡਰਡ ਸੀ ਉਹ ਘਟੇ ਨਾ। But that again depends on his income, depends on her income, and then ਇਹ ਚੀਜ਼ ਜਿਹੜੀ ਹੁੰਦੀ ਆ ਅਵਾਰਡ ਕਰਨਾ ਇੱਕ ਦੂਜੇ ਨੂੰ, ਜੇ ਜਿਵੇਂ ਕੋਰਟ ਆਰਡਰ ਲੈਣਾ, ਉਹ ਫਿਰ ਤੁਹਾਨੂੰ ਪ੍ਰੋਸੀਡਿੰਗਸ ਦੇ ਥਰੂ ਹੀ ਮਿਲੂਗਾ। ਬਟ ਦ ਈਜ਼ੀ ਵੇ ਦੈਟ ਸਮ ਪੀਪਲ ਚੂਜ਼ ਕਿ ਆਪਾਂ ਜੁਆਇੰਟਲੀ ਕਰ ਲਈਏ, ਵੀ ਆਪਾਂ ਪਹਿਲਾਂ ਹੀ ਅਗਰੀ ਕਰ ਲਈਏ ਵੀ ਮੈਂ ਆ ਲੈ ਜਿੰਨਾ, ਤੂੰ ਆ ਲੈ ਜਾ, ਮੈਂ ਤੁਹਾਨੂੰ ਇੰਨਾ ਮੰਥਲੀ ਪੇ ਕਰ ਦੂੰ, ਉਹ ਫਿਰ ਥੋੜ੍ਹਾ ਈਜ਼ੀ ਹੋ ਜਾਂਦਾ ਹੈ। ਜੇ ਤੁਸੀਂ ਆਰਗਿਊ ਕਰਨਾ ਬੈਕ ਐਂਡ ਫੋਰਥ, ਉਹ ਫਿਰ ਤੁਹਾਨੂੰ ਕੋਰਟ ਦੇ ਵਿੱਚ ਕਰਨਾ ਪੈਂਦਾ ਆ, ਦੈਟ ਟੇਕਸ ਅ ਲਿਟਲ ਲੌਂਗਰ। ਵੈਸੇ ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਡੇ ਅਕੋਰਡਿੰਗ ਡਿਵੋਰਸ ਨੂੰ? Honestly, it can take really long, but it can, I would say at least a couple of months, if not longer. Okay. ਹੁਣ ਕਈ ਵਾਰ ਐਵੇਂ ਵੀ ਹੁੰਦਾ ਵਾ ਕਿ ਜਿਵੇਂ ਸਪਾਊਸ ਦੇ ਕੇਸ ਦੇ ਵਿੱਚ ਆਪਾਂ ਗੱਲ ਕਰੀਏ ਕਿ ਮੁੰਡਾ ਨਵਾਂ ਆਇਆ ਹੁੰਦਾ ਵਾ, ਉਹਦੇ ਕੋਲੇ ਇੰਨੇ ਪੈਸੇ ਨਹੀਂ ਹੁੰਦੇ, ਵਾਈਫ ਤਾਂ ਆਲਰੇਡੀ ਇੱਥੇ ਆ, ਮੁੰਡਾ ਨਵਾਂ ਆਇਆ ਹੋਇਆ, ਵਾਈਫ ਨੇ ਇੱਥੇ ਆ ਕੇ ਕਹਿ ਦਿੱਤਾ ਕਿ ਆਪਾਂ ਤਾਂ ਡਾਈਵੋਰਸ ਲੈਣਾ। ਹੁਣ ਮੁੰਡਾ ਇੰਨਾ ਫਾਈਨੈਂਸ਼ਲੀ ਵੀ ਨਹੀਂ ਹੈਗਾ, ਸੋ ਲਾਇਰ ਦੀ ਫੀਸ ਪੇ ਨਹੀਂ ਕਰ ਸਕਦਾ, ਸੋ ਕੁਛ ਐਵੇਂ ਗਵਰਨਮੈਂਟ ਸਪੋਰਟ ਪ੍ਰੋਵਾਈਡ ਕਰਦੀ ਹੈ ਕਿ ਕੋਈ ਫ੍ਰੀ ਲਾਇਰ ਦਾ ਜਿਵੇਂ ਕੋਈ ਸਪੋਰਟ ਹੋਵੇ, ਇੱਦਾਂ ਦਾ ਕੁਛ ਹੈਗਾ ਵਾ ਇੱਥੇ? ਹਾਂਜੀ, ਦੋ ਸਿਚੁਏਸ਼ਨ, ਜਾਂ ਤਾਂ ਫੈਮਿਲੀ ਲਾਅ ਦਾ ਤੁਹਾਡਾ ਕੋਈ ਇਸ਼ੂ ਹੋਵੇ ਜਾਂ ਕ੍ਰਿਮੀਨਲ ਲਾਅ ਦਾ ਹੋਵੇ, ਉਹਨਾਂ ਦੋਨਾਂ ਦੇ ਵਿੱਚ ਜੇ ਤੁਹਾਨੂੰ ਲੀਗਲ ਸਪੋਰਟ ਚਾਹੀਦੀ ਹੈ, ਤੁਸੀਂ ਲੀਗਲ ਏਡ ontario ਕੋਲ ਜਾ ਸਕਦੇ ਆ, ਉੱਥੇ ਫ੍ਰੀ ਲੀਗਲ ਸਪੋਰਟ ਮਿਲ ਜਾਂਦੀ ਆ। ਪਰ ਉਹਦੇ ਵਿੱਚ ਵੀ ਉਹ ਤੁਹਾਡੀ ਇਨਕਮ ਦੇਖਣਗੇ, ਤੁਹਾਡੀ ਕੋਈ ਐਸੈਟਸ, ਜੇ ਤੁਸੀਂ ਕੁਛ ਓਨ ਕਰਦੇ ਆ, ਈਵਨ ਅ ਕਾਰ, ਅ ਹਾਊਸ, ਐਨੀਥਿੰਗ, ਉਹ ਸਾਰਾ ਕੁਛ ਉਹ ਦੇਖਣਗੇ। ਦੈਨ ਬੇਸਡ ਔਨ ਦੈਟ ਜੇ ਤੁਸੀਂ ਐਲੀਜੀਬਲ ਹੈਗੇ ਆ, ਤੁਹਾਨੂੰ ਲੀਗਲ ਏਡ ਤੋਂ ਇੱਕ ਸਰਟੀਫਿਕੇਟ ਮਿਲਦੀ ਆ। ਫਿਰ ਜਿਹੜੇ ਲਾਇਰਸ ਲੀਗਲ ਏਡ ਲਈ ਕੰਮ ਕਰਦੇ ਆ, ਸੋ ਇਟਸ ਨਾਟ ਐਵਰੀਵਨ, ਦੇयर ਸਰਟਨ ਲਾਇਰਸ, ਤੁਸੀਂ ਉਹਨਾਂ ਕੋਲ ਜਾ ਕੇ ਉਹ ਸਰਟੀਫਿਕੇਟ ਦੇ ਕੇ ਦੈਨ ਗਵਰਨਮੈਂਟ ਹੀ ਲਾਇਰ ਨੂੰ ਪੇ ਕਰੂ ਐਂਡ ਯੂ ਕੈਨ ਗੈਟ देयर ਸਰਵਿਸਿਜ਼ ਫਰਮ them। ਬਟ this is only in family law cases and criminal law cases। ਹੋਰ ਕੇਸਿਸ ਲਾਈਕ ਲੈਂਡਲੋਰਡ ਟੈਨੈਂਟ ਵਿੱਚ ਤੁਸੀਂ ਕਹਿ ਸਕਦੇ ਵੀ ਮੈਨੂੰ ਫ੍ਰੀ ਲਾਇਰ ਚਾਹੀਦਾ, ਜਸਟ ਕਿਉਂਕਿ ਇਹ ਦੋ ਜਿਹੜੇ ਕੇਸ ਹੁੰਦੇ ਇਹ ਨੈਸੈਸਿਟੀ ਹੁੰਦੇ ਆ, ਰਾਈਟ? ਕ੍ਰਿਮੀਨਲ ਕੇਸ ਜੇ ਤੁਹਾਡੇ ਤੇ ਪੈ ਗਿਆ, ਯੂ ਹੈਵ ਨੋ ਆਪਸ਼ਨ, ਯੂ ਹੈਵ ਟੂ ਫਾਈਟ ਇਟ। ਸੇਮ ਵਿਦ ਫੈਮਿਲੀ ਲਾਅ ਦਾ ਜੇ ਤੁਹਾਡਾ ਕੋਈ ਮੈਟਰ, ਯੂ ਆਰ ਇਨਵੋਲਵਡ, ਯੂ ਡੋਂਟ ਹੈਵ ਐਨ ਆਪਸ਼ਨ ਫॉर दैट। ਸੋ ਉਹਨਾਂ ਦੋਨਾਂ ਦੇ ਵਿੱਚ ਤੁਸੀਂ ਲੀਗਲ ਏਡ ontario ਤੋਂ ਲੈ ਸਕਦੇ ਹੈਲਪ। ਓਕੇ, ਹੁਣ ਆਪਾਂ ਗੱਲ ਕਰਦੇ ਆ ਫਿਜ਼ੀਕਲ ਐਂਡ ਸੈਕਸ਼ੂਅਲ ਹਰਾਸਮੈਂਟ ਦੀ, ਕਿ ਇੱਕ ਵੂਮਨ ਦਾ ਕੀ ਰਾਈਟ ਆ ਜੇ ਉਹਦੇ ਨਾਲ ਫਿਜ਼ੀਕਲ ਜਾਂ ਸੈਕਸ਼ੂਅਲ ਹਰਾਸਮੈਂਟ ਦਾ ਕੋਈ ਹੋਵੇ ਤਾਂ ਕੀ ਕਰ ਸਕਦੇ ਆਪਾਂ? ਸੋ ਫਿਜ਼ੀਕਲ ਤੇ ਸੈਕਸ਼ੂਅਲ ਹਰਾਸਮੈਂਟ, ਇਹਦਾ ਜਿਹੜਾ ਰੇਂਜ ਹੈ ਇਟਸ ਰੀਲੀ ਬ੍ਰੌਡ, ਇਹਦਾ ਜਿਹੜਾ ਡੈਫੀਨੇਸ਼ਨ ਹੁੰਦਾ ਆ, ਈਵਨ ਜਿਹੜਾ ਲੀਗਲ ਡੈਫੀਨੇਸ਼ਨ ਆ ਐਂਡ ਦ ਜਨਰਲ ਵਨ ਐਜ਼ ਵੈਲ। ਸੋ ਜਦੋਂ ਕੋਈ ਵੀ ਤੁਹਾਨੂੰ ਹਰਾਸਮੈਂਟ ਮਹਿਸੂਸ ਹੁੰਦੀ ਹੈ, ਚਾਹੇ ਵਰਬਲ ਹੋਵੇ, ਚਾਹੇ ਕਿਸੇ ਨੇ ਤੁਹਾਨੂੰ ਬੋਲ ਕੇ ਕਿਹਾ ਹੋਵੇ ਕੁਛ, ਔਰ ਐਨੀ ਟੱਚ ਇਜ਼ ਇਨਵੋਲਵਡ, ਰਾਈਟ ਅਵੇ ਤੁਸੀਂ ਪੁਲਿਸ ਕੋਲ ਜਾਣਾ ਆ। ਤੁਸੀਂ ਰਾਈਟ ਅਵੇ ਵੀ ਨਹੀਂ ਜਾਂਦੇ, ਯੂ ਕੈਨ ਗੋ ਲੇਟਰ ਐਜ਼ ਵੈਲ। ਸੋ ਯੂ ਨੋ ਸਮਟਾਈਮਸ ਮੈਂਟਲ ਸਟੇਟ ਉਸ ਟਾਈਮ ਤੇ ਇਹੋ ਜਿਹੀ ਨਹੀਂ ਹੁੰਦੀ ਕਿ ਤੁਸੀਂ ਜਾ ਕੇ ਪੁਲਿਸ ਦੇ ਸਾਹਮਣੇ ਸਾਰਾ ਕੁਝ ਸ਼ੇਅਰ ਕਰੋ, ਰਾਈਟ? ਬਟ ਜਦੋਂ ਵੀ ਤੁਹਾਨੂੰ ਯੂਰ ਕੰਫਰਟੇਬਲ ਵਿਦ ਇਟ, ਯੂ ਸ਼ੁਡ ਗੋ ਟੂ ਦ ਪੁਲਿਸ ਐਂਡ ਰਿਪੋਰਟ ਇਟ। ਬਾਕੀ ਉਹ ਕਿਹੜੇ ਟੈਸਟਸ ਕਰਦੇ ਨੇ, ਆਲ ਦੈਟ ਉਹ ਪੁਲਿਸ ਤੇ ਡਿਪੈਂਡ ਹੁੰਦਾ ਆ। ਓਕੇ, ਸੋ ਪਹਿਲਾ ਆਪਣਾ ਸਟੈਪ ਹੁੰਦਾ ਕਿ ਆਪਾਂ ਪੁਲਿਸ ਕੋਲ ਜਾਣਾ, ਸੋ ਅੱਗੇ ਆਪਾਂ ਨੂੰ ਗਾਈਡ ਕਰਨਗੇ। ਐਗਜ਼ੈਕਟਲੀ। ਓਕੇ, ਸੋ ਹੁਣ ਆਪਾਂ ਗੱਲ ਕਰਦੇ ਹਾਂ ਟੈਨੈਂਟ ਤੇ ਲੈਂਡਲॉर्ड ਦੀ। ਮੈਂ ਤੁਹਾਡੀ ਵੀਡੀਓ ਦੇਖੀ ਸੀਗੀ ਜਿਹਦੇ ਵਿੱਚ ਪਿੱਛੇ ਜੇ ਟੈਨੈਂਟ ਤੇ ਲੈਂਡਲॉर्ड ਦਾ ਇਸ਼ੂ ਸੀਗਾ ਨਾ, ਸੋ ਮੈਂ ਉੱਥੋਂ ਹੀ ਮੈਨੂੰ ਪਤਾ ਲੱਗਿਆ ਨਾ ਤੁਹਾਡਾ। ਵੀਡੀਓ ਬਣਾ ਮਤਲਬ ਮੈਂ ਫੋਨ ਤੋੜ ਦੇਣਾ ਤੈਨੂੰ, ਮੈਂ ਇਹਨੂੰ ਸਮਝਾ ਦੋ, ਮੈਂ ਨਾ ਫੱਟ ਕੇ ਚਪੇੜ ਕਰਨੀ ਕਿ ਤੁਸੀਂ ਸਾਡੇ ਕਿਸੇ ਇੱਕ ਬੱਚੇ ਨੂੰ ਥ੍ਰੈਟ ਕੀਤਾ ਤਾਂ ਤੁਹਾਡੀ ਲਾਈਫ ਜੇਲ੍ਹ ਲਈ। ਇਹ ਵੀਡੀਓ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਆ ਕਿ ਤੁਸੀਂ ਕੁਝ ਵੀ ਕਹਿਣ ਜਾਂ ਕਰਨ ਤੋਂ ਪਹਿਲਾਂ ਜ਼ਰੂਰ ਸੋਚਿਆ ਕਰੋ। ਹੁਣ ਇਸ ਵੀਡੀਓ ਦੇ ਵਿੱਚ ਲੈਂਡਲॉर्ड ਟੈਨੈਂਟ ਨੂੰ ਧਮਕਾਉਂਦੀ ਆ, ਉਹਨਾਂ ਤੇ ਕੋਈ ਫਿਜ਼ੀਕਲ ਹਾਰਮ ਕਰਨ ਦੀ ਧਮਕੀ ਦਿੱਤੀ ਆ, ਦੂਜੀ ਗੱਲ ਉਹਨਾਂ ਦੀ ਕੋਈ ਚੀਜ਼ ਜਾਂ ਕੋਈ ਪ੍ਰਾਪਰਟੀ ਤੋੜਨ ਦੀ ਵੀ ਗੱਲ ਕੀਤੀ ਹੋਈ ਆ। ਇਹਨਾਂ ਦੋਨਾਂ ਕਰਕੇ ਇਹਨਾਂ ਤੇ 2 ਕ੍ਰਿਮੀਨਲ ਚਾਰਜ ਲੱਗ ਸਕਦੇ ਨੇ। ਪਹਿਲਾ, uttering threats to cause the person physical harm, and secondly, uttering threats to cause harm or damage to their property। ਫਿਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਹਸਬੈਂਡ ਨੇ ਇੱਕ ਗੱਲ ਕਹੀ ਹੈ ਕਿ ਜੇ ਸਾਡੇ ਬੱਚੇ ਨੇ ਤੁਹਾਡੇ ਤੇ ਕੋਈ ਐਲੀਗੇਸ਼ਨ ਲਾ ਲਿਆ ਤਾਂ ਤੁਸੀਂ ਫਸ ਸਕਦੇ ਹੋ। ਪਹਿਲੀ ਗੱਲ ਤਾਂ ਤੁਸੀਂ ਕੋਈ ਵੀ ਗਲਤ ਐਲੀਗੇਸ਼ਨ ਲਾਉਣ ਕਰਕੇ ਤੁਸੀਂ ਫਸ ਸਕਦੇ ਹੋ, ਇਹ ਵੀ ਇੱਕ ਕ੍ਰਿਮੀਨਲ ਚਾਰਜ ਹੁੰਦਾ ਆ। ਕੁਝ ਵੀ ਬੋਲਣ ਤੋਂ ਪਹਿਲਾਂ ਜਾਂ ਕਰਨ ਤੋਂ ਪਹਿਲਾਂ ਸੋਚਿਆ ਕਰੋ, ਨਹੀਂ ਤਾਂ ਤੁਹਾਡੀ ਲਾਈਫ
ਕਲੀਅਰਲੀ। ਸੋ ਤੁਸੀਂ ਵੀਡੀਓ ਦੀ ਐਡੀਟਿੰਗ ਬਹੁਤ ਵਧੀਆ ਕੀਤੀ ਸੀ, ਖਾਸ ਕਰਕੇ ਉਹ ਜਿਹੜਾ ਐਂਡ ਤੇ ਪੰਚ ਵਾਲਾ ਸੀਨ ਸੀਗਾ ਨਾ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਟੈਨੈਂਟ ਲੈਂਡਲॉर्ड ਰਾਈਟਸ ਬਾਰੇ। ਪਹਿਲਾਂ ਤਾਂ ਆਪਾਂ ਟੈਨੈਂਟ ਰਾਈਟ ਦੀ ਗੱਲ ਕਰਦੇ ਹਾਂ, ਕਿਉਂਕਿ ਕੀ ਹੁੰਦਾ ਵਾ ਨਾ, ਜਿਵੇਂ ਅਸੀਂ ਵੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਆਏ ਸੀ, ਸੋ ਕਈ ਵਾਰ ਲੈਂਡਲॉर्ड ਹੁੰਦੇ ਆ ਨਾ, ਉਹ ਆਪਾਂ ਨੂੰ ਕਹਿ ਦਿੰਦੇ ਆ ਜਿਵੇਂ ਬੇਸਮੈਂਟ ਦਾ ਜਾਂ ਰੂਮ ਤਾਂ ਰੈਂਟ ਦੇ ਉੱਤੇ ਦੇ ਦਿੱਤਾ, ਪਰ ਰਿਸਟ੍ਰਿਕਸ਼ਨਸ ਬਹੁਤ ਲਾ ਦਿੰਦੇ ਆ ਨਾ ਕਿ ਤੁਸੀਂ ਇੰਨੇ ਵਜੇ ਨਹੀਂ ਆਉਣਾ, ਕੁੱਕ ਨਹੀਂ ਕਰਨਾ। ਸੋ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਟੈਨੈਂਟ ਦਾ ਵੀ ਕੀ ਰਾਈਟ ਹੁੰਦਾ, ਕਿਉਂਕਿ ਸਾਨੂੰ ਸਾਡੇ ਰਾਈਟਸ ਦਾ ਪਤਾ ਨਹੀਂ ਹੁੰਦਾ। ਦੂਜੇ ਬੰਦੇ ਨੂੰ ਇਹ ਲੱਗਦਾ ਹੁੰਦਾ ਇਹ ਤਾਂ ਨਵਾਂ ਹੈਗਾ, ਇਹਨੂੰ ਕੀ ਪਤਾ ਵਾ, ਜਿੰਨਾ ਮਰਜ਼ੀ ਦਬਾ ਲਵੋ, ਬੇਸਿਕਲੀ ਇਹੀ ਹੁੰਦਾ ਵਾ। ਸੋ ਇਹਦੇ ਵਿੱਚ ਦੱਸੋ ਕਿ ਸਾਡੇ ਕੀ ਰਾਈਟਸ ਆ। ਜਿਹੜੇ ਟੈਨੈਂਟ ਹੁੰਦੇ ਆ, ਲਾਈਕ ਯੂ ਮੈਂਸ਼ਨ ਕਿ ਮੋਸਟਲੀ ਇੰਟਰਨੈਸ਼ਨਲ ਸਟੂਡੈਂਟ ਹੁੰਦੇ ਆ, ਔਰ ਈਵਨ ਜਿਹੜੇ ਇੱਥੇ ਆਏ ਹੁੰਦੇ, ਦੇਰ ਸਮ ਟਾਈਪ ਆਫ ਇਮੀਗ੍ਰੈਂਟ, ਰਾਈਟ? ਸੋ ਸ਼ਾਇਦ ਉਹਨਾਂ ਨੂੰ ਲੋਕਲ ਲਾਜ਼ ਦਾ ਰਾਈਟਸ ਤਾਂ ਨਹੀਂ ਪਤਾ ਹੈਗਾ। ਸੋ ਅ ਲੋਟ ਆਫ ਟਾਈਮਸ ਦੇ ਆਰ ਐਕਸਪਲੋਇਟਡ, ਉਹਨਾਂ ਦਾ ਗਲਤ ਫਾਇਦਾ ਉਠਾਇਆ ਜਾਂਦਾ ਆ। ਇੱਦਾਂ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੁੰਦਾ ਹੈ, ਉਹ ਚੀਜ਼ ਆਪਾਂ ਮੰਨਦੇ ਹਾਂ। ਸੋ ਟੈਨੈਂਟਸ ਦੇ ਕਾਫੀ ਰਾਈਟਸ ਹੁੰਦੇ ਆ। ਪਹਿਲੀ ਜਿਹੜੀ ਮੇਨ ਕੰਸਰਨ ਹੁੰਦੀ ਹੈ, ਈਵਨ ਕਮੈਂਟਸ ਬਹੁਤ ਆਉਂਦੇ ਇਸ ਚੀਜ਼ ਬਾਰੇ ਵੀ ਲੈਂਡਲੋਰਡ ਕਦੋਂ ਅੰਦਰ ਆ ਸਕਦਾ ਆ, ਵੀ ਸਾਡੀ ਇੱਕ ਤਾਂ ਸਿਕਿਉਰਿਟੀ ਦਾ ਇਸ਼ੂ ਆ, ਦੂਜਾ ਸਾਡੀ ਪ੍ਰਾਈਵੇਸੀ ਦਾ ਇਸ਼ੂ ਆ। ਦ ਫਰਸਟ ਥਿੰਗ ਇਜ਼ ਦੈਟ yes the landlord can enter, but ਕਈ ਉਹਦੇ 'ਚ ਸਿਰਫ ਐਕਸੈਪਸ਼ਨਸ ਵਿੱਚ ਆ ਸਕਦੇ। ਇੱਕ ਤਾਂ ਉਹਨਾਂ ਨੂੰ 24 ਆਵਰ ਦਾ ਨੋਟਿਸ ਦੇਣਾ ਪਊਗਾ। ਜੇ ਉਹ ਨੋਟਿਸ ਨਹੀਂ ਦਿੰਦੇ ਤਾਂ ਉਹ ਸਿਰਫ ਇੱਕ ਐਮਰਜੈਂਸੀ ਸਿਚੁਏਸ਼ਨ 'ਚ ਆ ਸਕਦੇ। ਲੈਟਸ ਸੇ ਯੂਰ ਅਲਾਰਮਸ ਆਰ ਗੋਇੰਗ ਆਫ, ਯੂਰ ਫਾਇਰ ਅਲਾਰਮਸ ਆਰ ਗੋਇੰਗ ਆਫ, ਦੇ ਕੈਨ ਕਮ ਡਾਊਨ ਸਟੇਅਰਸ, ਇਹ ਦੇਖਣ ਨੂੰ ਵੀ ਸਾਰਾ ਕੁਛ ਠੀਕ ਹੈਗਾ ਆ, ਔਰ ਇਫ ਦੇ ਸਮੈਲ ਸਮੋਕ ਐਨੀਥਿੰਗ। ਦ ਸੈਕੰਡ ਰੀਜ਼ਨ ਇਜ਼ ਜੇ ਉਹਨਾਂ ਨੇ ਅੱਗੇ ਤੁਸੀਂ ਇਹ ਬੇਸਮੈਂਟ ਛੱਡ ਰਹੇ ਹੋ, ਨੈਕਸਟ ਪਰਸਨ ਨੇ ਆਉਣਾ ਆ ਤਾਂ ਉਹਨਾਂ ਨੂੰ ਵਿਖਾਉਣ ਵਾਸਤੇ ਵੀ ਥੱਲੇ ਆ ਸਕਦੇ ਆ। ਦੈਨ ਆਲਸੋ ਜੇ ਕੋਈ ਰਿਪੇਅਰ ਮੈਂਡੇਟਰੀ ਜਾਂ ਨੈਸੈਸਰੀ ਰਿਪੇਅਰ ਹੈਗੀ, ਲੈਟਸ ਸੇ ਦੇਅਰਸ ਅ ਲੀਕ or anything like that, ਉਹ ਰਿਪੇਅਰ ਵਾਸਤੇ ਵੀ ਥੱਲੇ ਆ ਸਕਦੇ ਆ। there should be no other reason that they're coming downstairs, they just ਇਹ ਵੇਖਣ ਨੂੰ ਵੀ ਥੱਲੇ ਕੌਣ ਰਹਿੰਦਾ, ਕੀ ਚੱਲਦਾ ਥੱਲੇ, ਉਹ ਚੀਜ਼ ਲਈ ਨਹੀਂ ਉਹ ਥੱਲੇ ਆ ਸਕਦੇ। ਜਾਂ ਕਈ ਵਾਰ ਹੁੰਦਾ ਨਾ ਕਿ ਬਹੁਤ ਸਟੂਡੈਂਟਸ ਇਹ ਵੀ ਕੰਪਲੇਂਟਸ ਹੁੰਦੀ ਕਿ ਅਸੀਂ ਕੰਮ ਤੇ ਜਾਂਦੇ ਆ ਤੇ ਸਾਡੇ ਲੈਂਡਲॉर्ड ਆ ਕੇ ਨਾ ਨੀਚੇ ਸਾਰਾ ਚੈੱਕ ਕਰਕੇ ਜਾਂਦੇ ਆ, ਬਟ ਇਹ ਵੈਸੇ ਲੀਗਲੀ ਅਲਾਉਡ ਨਹੀਂ ਹੈਗਾ, ਬਿਲਕੁਲ ਵੀ ਨਹੀਂ। ਓਕੇ, ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਚਲੋ ਇਹ ਤੁਸੀਂ ਟੈਨੈਂਟ ਰਾਈਟਸ ਦਾ ਦੱਸਿਆ, ਲੈਂਡਲॉर्ड ਦੇ ਵੀ ਕੀ ਰਾਈਟ ਹੁੰਦੇ, ਕਿਉਂਕਿ ਬਹੁਤ ਸਾਰੇ ਟੈਨੈਂਟਸ ਵੀ ਆ ਜਿਹੜੇ ਆਪਣੇ ਲੈਂਡਲॉर्ड्स ਨੂੰ ਤੰਗ ਕਰਦੇ ਹੋਏ ਕਹਿੰਦੇ ਨੇ ਕਿ ਦੁਨੀਆ ਸੇਮ ਨਹੀਂ ਹੁੰਦੀ ਹੈ ਨਾ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਹੁੰਦੇ, ਕਈ ਚੰਗੇ ਵੀ ਕਈ ਮਾੜੇ ਵੀ। ਸੋ ਇਹ ਚੀਜ਼ ਜਿਵੇਂ ਮੈਂ ਵੀ ਬਹੁਤ ਸਾਰੀਆਂ ਨਿਊਜ਼ ਵੀ ਸੁਣੀਆਂ ਕਿ ਜਿਹੜੇ ਲੈਂਡਲॉर्ड ਆ ਉਹ ਕਹਿੰਦੇ ਕਿ ਸਾਡੇ ਟੈਨੈਂਟ ਸਾਨੂੰ ਰੈਂਟ ਪੇ ਨਹੀਂ ਕਰ ਰਹੇ, ਸੋ ਇੰਨੇ ਮਹੀਨਿਆਂ ਤੋਂ ਉਹ ਉੱਦਾਂ ਹੀ ਰਹੀ ਜਾਂਦੇ ਆ ਸਾਡੀ ਪ੍ਰੋਪਰਟੀ ਦੇ ਵਿੱਚ, ਤੇ ਸਾਡੇ ਲਈ ਮੌਰਗੇਜ ਪੇ ਕਰਨੀ ਔਖੀ ਹੋਈ ਪਈ ਆ, ਜਾਂ ਫਿਰ ਟੈਨੈਂਟਸ ਜਿਹੜੇ ਆ ਪ੍ਰੋਪਰਟੀ ਬਹੁਤ ਡੈਮੇਜ ਕਰ ਦਿੰਦੇ ਆ, ਪ੍ਰੋਪਰਟੀ ਦਾ ਧਿਆਨ ਨਹੀਂ ਰੱਖਦੇ। ਸੋ ਇਸ ਕੇਸ ਦੇ ਵਿੱਚ ਇੱਕ ਲੈਂਡਲॉर्ड ਦਾ ਵੀ ਕੀ ਰਾਈਟ ਆ? So landlord obviously has the right over the rent, right? ਕਿ ਜਿਹੜਾ ਉਹਨਾਂ ਦਾ rent ਬਣਦਾ ਆ, they have to get that. ਜੇ ਤੁਸੀਂ rent ਨਹੀਂ pay ਕਰਦੇ for a certain amount of time, ਫਿਰ ਉਹ landlord tenant board ਕੋਲ ਜਾ ਕੇ ਤੁਹਾਡੇ ਲਈ ਇੱਕ ਤਾਂ eviction notice ਲੈ ਸਕਦੇ ਆ, ਤੁਹਾਨੂੰ ਕੱਢਣ ਲਈ ਕਰੋ। Second thing, ਉਹ rent ਦਾ ਵੀ award ਲੈ ਸਕਦੇ ਆ ਵੀ ਉਹ rent ਤੁਸੀਂ pay ਕਰਨਾ ਹੈ, right? ਜੇ ਤੁਸੀਂ ਨਹੀਂ pay ਕਰਦੇ, eventually ਉਹ ਤੁਹਾਡੇ credit ਤੇ ਵੀ ਆਊਗਾ, it's going to cause like a ripple effect, right? ਜਿਹੜਾ ਹੋ ਗਿਆ eviction ਦਾ, there certain points ਜਿਹਦੇ ਕਰਕੇ landlord ਤੁਹਾਨੂੰ ਧੱਕੇ ਨਾਲ ਵੀ evict ਕਰਵਾ ਸਕਦੇ ਆ from the landlord tenant board. ਇੱਕ ਤਾਂ ਹੋ ਗਿਆ if they think there's some illegal activity ਥੱਲੇ ਹੁੰਦੀ ਆ, so any drug use or ਤੁਸੀਂ ਜਿਹੜਾ purpose ਲਈ ਤੁਸੀਂ rent ਕੀਤਾ ਹੈ ਉਹ ਤੋਂ ਇਲਾਵਾ ਕੁਛ ਹੁੰਦਾ ਆ, ਜੇ ਉਹਨਾਂ ਨੂੰ ਕੋਈ safety ਦਾ issue ਆ, or if let's say that ਉਹਨਾਂ ਨੇ ਤੁਹਾਨੂੰ evict ਕਰਕੇ ਆਪ use ਕਰਨਾ ਆ ਜਾਂ ਆਪ ਦਾ ਕੋਈ relative ਰੱਖਣਾ ਆ, things like that, or ਜੇ ਤੁਸੀਂ ਕਹਿ ਕੇ ਵੀ ਅਸੀਂ 3 ਜਣੇ ਰਹਿਣਾ, ਤੁਸੀਂ 8 ਰਹਿੰਦੇ ਆ, ਉਹਦੇ ਕਰਕੇ ਵੀ ਤੁਹਾਨੂੰ evict ਕਰ ਸਕਦੇ ਆ। So there's a lot of things there. ਜਿਹੜੀ ਲੈਂਡਲੋਰਡ ਦੀ ਰਾਈਟਸ ਆ, ਅਨਫੋਰਚੂਨੇਟਲੀ ਉਹ ਕਿਸੇ ਚੈਨਲ ਦੇ ਥਰੂ ਹੀ ਮਿਲਦੀਆਂ ਉਹਨਾਂ ਨੂੰ। ਸੋ ਲੈਂਡਲੋਰਡ ਟੈਨੈਂਟ ਬੋਰਡ ਦੇ ਥਰੂ ਉਹ ਡਾਇਰੈਕਟਲੀ ਤੁਹਾਨੂੰ evict ਨਹੀਂ ਕਰ ਸਕਦੇ। ਦੇ ਕੈਨ ਗਿਵ ਯੂ ਨੋਟਿਸਿਸ। ਇਟਸ ਬੈਟਰ ਕਿ ਤੁਸੀਂ ਉਹ ਨੋਟਿਸ ਨੂੰ ਫੋਲੋ ਕਰਕੇ evict ਕਰ ਦਿਓ, ਕਿਉਂਕਿ ਜੇ ਲੈਂਡਲੋਰਡ ਟੈਨੈਂਟ ਬੋਰਡ ਦੇ ਥਰੂ ਗਏ then it gets a lot more difficult and confusing too. Yeah, but time consuming, ਕਾਫੀ ਟਾਈਮ ਲੱਗ ਜਾਂਦਾ ਨਾ, ਕਿਉਂਕਿ ਮੈਂ ਇਹ ਸੁਣਿਆ ਵਾ ਕਿ ਕਹਿੰਦੇ ਬਹੁਤ ਟਾਈਮ ਲੱਗ ਜਾਂਦਾ। ਸੋ ਉਸ ਕੇਸ ਦੇ ਵਿੱਚ ਮਤਲਬ ਆਪਾਂ ਟੈਨੈਂਟਸ ਨੂੰ ਕੱਢ ਨਹੀਂ ਸਕਦੇ ਜਦ ਤੱਕ ਡਿਸੀਜਨ ਨਹੀਂ ਆਉਂਦਾ। ਐਗਜ਼ੈਕਟਲੀ, ਜੇ ਤਾਂ ਉਹ ਨੋਟਿਸ ਫੋਲੋ ਕਰ ਲੈਂਦੇ then that's well and good, ਜੇ ਨਹੀਂ ਫਿਰ ਡਿਸੀਜਨ ਦੇ ਥਰੂ ਹੀ ਜਾਣਾ ਪਊਗਾ। ਪਰ ਮੈਨੂੰ ਇਹ ਚੀਜ਼ ਪਰਸਨਲੀ, ਮਤਲਬ ਮੈਂ ਵੀ ਅੱਜ ਤੁਹਾਡੇ ਨਾਲ ਮਿਲੀ ਆ ਨਾ, ਤਾਂ ਮੈਨੂੰ ਇਹ ਲੱਗਦਾ ਵਾ, ਜਿੰਨਾ ਮੈਂ ਲੋਕਾਂ ਤੋਂ ਸੁਣਿਆ ਕਿ ਕਹਿੰਦੇ ਕਿ ਇੱਥੋਂ ਦੀ ਵੀ ਕੋਰਟ ਬਹੁਤ ਟਾਈਮ ਲਾ ਦਿੰਦੇ ਆ ਨਾ ਪ੍ਰੋਸੀਡਿੰਗਸ ਦੇ ਲਈ।
ਹੁੰਦਾ ਵਾ ਐਵੇਂ ਅਗੇਨ ਸਿਟੀ ਟੂ ਸਿਟੀ ਡਿਪੈਂਡ ਕਰਦਾ ਤੁਸੀਂ ਕਿੱਥੇ ਰਹਿੰਦੇ ਹੋ। ਤੁਸੀਂ ਛੋਟੇ ਟਾਊਨ 'ਚ ਰਹਿੰਦੇ ਇਟਸ ਅ ਲਿਟਲ ਫਾਸਟਰ, ਜੇ ਤੁਸੀਂ ਬਰੈਂਪਟਨ ਵਰਗੇ ਮਿਸਾਗ ਵਰਗੇ ਸ਼ਹਿਰ 'ਚ ਰਹਿੰਦੇ ਆ ਫਿਰ ਟਾਈਮ ਵੱਧ ਲੱਗ ਜਾਂਦਾ। ਤੇ ਬਹੁਤ ਸਾਰੇ ਲੈਂਡਲॉर्ड्स ਐਦਾਂ ਦੇ ਵੀ ਆ ਜਿਹੜੇ ਟੈਨੈਂਟਸ ਨੂੰ ਤੰਗ ਵੀ ਕਰਦੇ ਆ। ਕਈ ਵਾਰ ਕੀ ਹੁੰਦਾ ਵਾ ਹੀਟ ਬੰਦ ਕਰ ਦਿੰਦੇ ਆ ਜਾਂ ਫਿਰ ਗਰਮੀਆਂ ਦੇ ਵਿੱਚ ਏਸੀ ਜਿਹੜਾ ਉਹ ਬੰਦ ਕਰ ਦਿੱਤਾ ਕਿ ਬਸ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਵਾ। ਸੋ ਇਸ ਕੇਸ ਦੇ ਵਿੱਚ ਟੈਨੈਂਟ ਕੀ ਕਰ ਸਕਦਾ? ਹਾਂਜੀ, ਤੰਗ ਪਰੇਸ਼ਾਨ ਨਾਲੋਂ ਕਈ ਇਹ ਕਹਿੰਦੇ ਵੀ ਜਾਂ ਤਾਂ ਰੈਂਟ ਵਧਾਓ ਜਾਂ ਅਸੀਂ ਤੁਹਾਡੇ ਏਸੀ ਨਹੀਂ ਚਲਾਉਣਾ। ਸੋ ਜਿਹੜਾ ਬੇਸਿਕ ਰਾਈਟ ਇੱਕ ਟੈਨੈਂਟ ਦੀ ਹੁੰਦੀ ਆ ਦੈਟਸ to have a safe environment and to have a comfortable environment. ਤੁਸੀਂ ਚਾਹੇ ਟੈਨੈਂਟ ਪੇ ਨਹੀਂ ਕਰਦਾ, ਚਾਹੇ ਜੋ ਮਰਜ਼ੀ ਵੀ ਸਿਚੁਏਸ਼ਨ ਆ, ਤੁਸੀਂ ਟੈਨੈਂਟ ਨੂੰ ਬੇਸਿਕ ਕੰਫਰਟ ਦੇਣੀ ਆ। ਸੋ ਉਹਨਾਂ ਦੀ ਹੀਟ ਚੱਲਣੀ ਚਾਹੀਦੀ ਇਨ ਦ ਵਿੰਟਰ ਟਾਈਮ ਤੇ ਗਰਮੀਆਂ 'ਚ ਉਹਨਾਂ ਦਾ ਏਸੀ ਚੱਲਣਾ ਚਾਹੀਦਾ ਆ। ਸਪੈਸ਼ਲੀ we're talking about GTA, right? ਇੱਥੇ ਗਰਮੀ ਬਹੁਤ ਹੋ ਜਾਂਦੀ ਹੈ। In other provinces it could vary, but I think the degrees is 22 degrees. ਉਨੇ ਦੇ ਆਲੇ ਦੁਆਲੇ ਟੈਂਪਰੇਚਰ ਮੇਨਟੇਨ ਹੋਣਾ ਚਾਹੀਦਾ। ਉਹਨਾਂ ਨੂੰ ਪਾਣੀ ਨਹੀਂ ਤੁਸੀਂ ਕੱਟ ਆਫ ਕਰ ਸਕਦੇ ਉਹਨਾਂ ਦਾ, ਦੇਅਰ ਵੈਂਟੀਲੇਸ਼ਨ ਆਲ ਦੈਟ। ਸੋ ਉਹ ਚੀਜ਼ ਮੇਨਟੇਨ ਤੁਹਾਨੂੰ ਰੱਖਣੀ ਪੈਣੀ ਆ। ਇੱਦਾਂ ਯੂ ਕੈਨਟ ਜਸਟ hurt somebody in that way. Another thing is ਕਿ ਜਿਹੜੀ ਸਪੇਸ ਹੈਗੀ ਆ ਜਿਹੜੀ ਤੁਸੀਂ ਰੈਂਟ ਦਿੱਤੀ ਆ ਉਹ ਵੀ ਕੰਪਲਾਇੰਟ ਹੋਣੀ ਚਾਹੀਦੀ ਆ ਜਿਹੜੇ ਸੇਫਟੀ ਸਟੈਂਡਰਡਸ ਆ ਉਹਦੇ ਨਾਲ। ਚਾਹੇ ਲੀਗਲ ਆ ਚਾਹੇ ਇਲੀਗਲ ਆ ਤੁਹਾਡੀ ਯੂਨਿਟ, ਬਟ ਉਹ ਸੇਫ ਹੋਣਾ ਚਾਹੀਦਾ। ਕਈ ਵਾਰੀ ਬਲੈਕ ਮੋਲਡ ਹੁੰਦਾ ਆ, ਉਹ ਤੁਹਾਡੇ ਇੰਟਰਨਲ ਔਰਗਨਸ ਨੂੰ ਵੀ ਅਫੈਕਟ ਕਰਦਾ। ਯੂ ਸ਼ੁੱਡ ਬੀ ਫਰੀ ਆਫ ਬਲੈਕ ਮੋਲਡ, ਇਟ ਸ਼ੁੱਡ ਬੀ ਅ ਸੇਫ ਇਨਵਾਇਰਨਮੈਂਟ, ਕੋਈ ਵਾਇਰਸ ਨਹੀਂ ਹੈਂਗ ਹੋਣੀਆਂ ਚਾਹੀਦੀਆਂ, ਆਲ ਆਫ ਦੋਜ਼ ਥਿੰਗਸ। ਸੋ ਇਫ ਯੂ ਆਰ ਟੈਨੈਂਟ ਐਂਡ ਯੂ ਸੀ ਦੈਟ ਇਹ ਚੀਜ਼ਾਂ ਸ਼ਾਇਦ ਕੰਪਲਾਇੰਟ ਨਹੀਂ ਹੈਗੀਆਂ, ਸ਼ਾਇਦ ਕੋਈ ਸੇਫਟੀ ਇਸ਼ੂਜ਼ ਹੈਗੇ ਆ, ਇਹ ਤੁਸੀਂ ਆਪਦੇ ਲੈਂਡਲੋਰਡ ਨਾਲ ਡਿਸਕਸ ਕਰ ਸਕਦੇ ਹਨ, ਇਸ ਚੀਜ਼ ਨੂੰ ਫਿਕਸ ਕਰਾ ਸਕਦੇ ਹਨ। ਬਟ ਕਈ ਵਾਰ ਕੀ ਹੁੰਦਾ ਨਾ ਕਿ ਜਦੋਂ ਇੱਕ ਟੈਨੈਂਟ ਆਪਣੇ ਲੈਂਡਲॉर्ड ਨੂੰ ਕਹਿੰਦਾ ਵਾ ਕੰਪਲੇਂਟਸ ਦੇ ਬਾਰੇ ਗੱਲ ਹੁੰਦੀ ਆ ਜਾਂ ਬਾਕੀ ਵੀ ਆਪਣੇ ਰਾਈਟਸ ਬਾਰੇ ਜਦੋਂ ਆਪਾਂ ਬੋਲਣਾ ਸ਼ੁਰੂ ਕਰ ਦਿੰਦੇ ਆ ਤੇ ਉਦੋਂ ਨਾ ਕਿਤੇ ਲੈਂਡਲॉर्ड ਕਈ ਵਾਰ ਇਹ ਕਹਿ ਦਿੰਦਾ ਵਾ ਕਿ ਤੂੰ ਇੱਥੇ ਨਵਾਂ ਆਇਆ ਵਾ, ਮੈਂ ਕੰਪਲੇਂਟ ਕਰ ਦੂੰਗਾ, ਤੈਨੂੰ ਤੇਰੀ PR ਦੇ ਵਿੱਚ ਔਖਾ ਹੋਊਗਾ, ਸੋ ਮੈਂ ਤਾਂ ਆਲਰੇਡੀ ਇੱਥੇ ਪੱਕਾ ਵਾਂ, ਐਵੇਂ ਡਰਾਇਆ ਧਮਕਾਇਆ ਜਾਂਦਾ ਵਾ। ਸੋ ਇਸ ਕੇਸ ਦੇ ਵਿੱਚ ਫਿਰ ਇੱਕ ਜਿਹੜਾ ਨਵਾਂ ਬੰਦਾ ਵਾ ਉਹ ਕੀ ਕਰ ਸਕਦਾ ਵਾ? ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਕਿਸੇ ਦੇ ਕਹਿਣ ਤੇ ਡਰ ਨਾ ਜਾਇਆ ਕਰੋ, ਕਿਸੇ ਦੀ ਸਲਾਹ ਲੈ ਲਿਆ ਕਰੋ। Contact somebody, either somebody that you know personally that's older or ਕਿਸੇ legal professional ਨੂੰ ਨਾਲ ਗੱਲ ਕਰ ਲਿਆ ਕਰੋ। Because ਇੱਦਾਂ ਜੇ ਆਪਾਂ ਇੱਕ ਦੂਜੇ ਨਾਲ ਇੱਦਾਂ ਕਰਨ ਲੱਗ ਪਏ, right, if I can deport you right now, ਜੇ ਇੰਨਾ ਸੌਖਾ ਹੁੰਦਾ ਤਾਂ ਫਿਰ ਆਪਣੇ ਪੰਜਾਬੀ ਨੇ ਅੱਧਿਆਂ ਨੂੰ ਹੀ ਕਢਵਾ ਦੇਣਾ ਸੀ ਆਪ ਨੂੰ, right? So that's the thing, you can't, like, I understand ਜਦੋਂ ਸਿਚੁਏਸ਼ਨ ਹੁੰਦੀ ਹੈ, ਸਪੈਸ਼ਲੀ ਜੇ ਤੁਸੀਂ ਤੁਹਾਡੀ ਉਮਰ ਘੱਟ ਆ, ਤੁਸੀਂ ਡਰ ਜਾਂਦੇ ਆ, right? ਬਟ ਤੁਹਾਡੇ ਕੋਲ ਕਈ ਆਪਸ਼ਨਸ ਹੁੰਦੀਆਂ ਨੇ, ਤੁਸੀਂ ਕਿਸੇ ਨਾਲ ਸਲਾਹ ਕਰ ਲਓ, ਕਿਸੇ ਤੋਂ ਐਡਵਾਈਸ ਲੈ ਲਓ, ਦੈਨ proceed that way. ਇਹ ਵੀਡੀਓ ਵੀ ਅਸੀਂ ਤਾਂ ਹੀ ਬਣਾ ਰਹੇ ਹਾਂ ਕਿਉਂਕਿ ਸਾਨੂੰ ਨਾ ਬਹੁਤ ਲੋਕੀ ਮੈਸੇਜ ਕਰਦੇ ਆ ਕਈ ਗੱਲਾਂ ਦਾ ਜਿਨ੍ਹਾਂ ਦਾ ਸਾਨੂੰ ਪਤਾ ਹੁੰਦਾ ਅਸੀਂ ਗਾਈਡ ਕਰਦੇ ਆ, ਕਈ ਚੀਜ਼ਾਂ ਦਾ ਸਾਨੂੰ ਵੀ ਨਹੀਂ ਪਤਾ ਹੁੰਦਾ। ਸੋ ਤਾਂ ਹੀ ਸਾਨੂੰ ਸੀਗਾ ਕਿ ਆਪਾਂ ਇੱਕ ਲੀਗਲ ਬੰਦੇ ਤੋਂ ਐਡਵਾਈਸ ਦਵਾਈਏ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਸਾਡੇ ਕੀ ਰਾਈਟਸ ਆ ਤੇ ਆਪਾਂ ਉਹ ਰਾਈਟਸ ਦੇ ਲਈ ਫਾਈਟ ਵੀ ਕਰ ਸਕੀਏ। ਸੋ ਅਗਲਾ ਕੁਐਸਚਨ ਆਪਣਾ ਆਉਂਦਾ ਵਾ, ਜਿਵੇਂ ਹੁਣ ਬਹੁਤ ਸਾਰੇ ਸਟੂਡੈਂਟਸ ਵੀ ਹੋ ਗਏ ਜਾਂ ਨਵੇਂ ਇਮੀਗ੍ਰੈਂਟਸ ਵੀ ਹੋ ਗਏ, ਉਹ ਕਈ ਵਾਰ ਨਾ ਕਿਸੇ ਜਗ੍ਹਾ ਤੇ ਕੰਮ ਕਰਦੇ ਆ, ਕਈ ਵਾਰ ਤਾਂ ਕੀ ਹੁੰਦਾ ਵਾ ਉਹਨਾਂ ਨੂੰ ਬਹੁਤ ਘੱਟ ਪੇ ਤੇ ਉੱਥੇ ਰੱਖਿਆ ਜਾਂਦਾ ਵਾ ਤੇ ਕਈ ਵਾਰ ਉਹਨਾਂ ਨੂੰ ਪੇ ਦਿੱਤੀ ਵੀ ਨਹੀਂ ਜਾਂਦੀ ਕਿ ਮਹੀਨਾ 2 ਮਹੀਨੇ ਕੰਮ ਕਰਵਾ ਲੈਂਦੇ ਆ ਤੇ ਬਾਅਦ ਚ ਪੇ ਨਹੀਂ ਦਿੰਦੇ। ਸੋ ਇਸ ਕੇਸ ਦੇ ਵਿੱਚ ਐਜ਼ ਅ ਜੇ ਆਪਾਂ ਕਿਤੇ ਕੰਮ ਕਰਦੇ ਤਾਂ ਆਪਣਾ ਕੀ ਰਾਈਟ ਆ? ਸੋ ਪਹਿਲੀ ਗੱਲ ਤਾਂ ਜਦੋਂ ਤੁਸੀਂ ਕੋਈ ਵੀ ਜੌਬ ਲੈਂਦੇ ਆ ਤੁਸੀਂ ਆਪਦੀ ਥੋੜੀ ਮਿਹਨਤ ਕਰੋ, ਉਸ ਚੀਜ਼ ਦੀ ਜੋ ਵੀ ਤੁਸੀਂ ਸਾਈਨ ਕਰਦੇ ਉਸ ਟਾਈਮ ਤੇ ਐਮਪਲੋਇਮੈਂਟ ਕੰਟਰੈਕਟ ਆ ਉਹਨੂੰ ਇੱਕ ਵਾਰੀ ਦੇਖਿਆ ਕਰੋ, ਉਹਨੂੰ ਪੜ੍ਹਿਆ ਕਰੋ, ਸੋ ਯੂ ਨੋ ਵੀ ਤੁਸੀਂ ਆਪਦੇ ਆਪ ਨੂੰ ਕਿਹੜੀ ਸਿਚੁਏਸ਼ਨ 'ਚ ਪਾਉਂਦੇ ਆ ਤੇ ਅੱਗੋਂ ਤੁਹਾਡੀ ਕੀ ਡਿਊਟੀ ਹੈ ਤੇ ਉਸ ਬੰਦੇ ਦੀ ਵੀ ਕੀ ਡਿਊਟੀ ਆ। ਅ ਲੋਟ ਆਫ ਟਾਈਮ ਜਿਹੜੇ ਲੋਕ ਕੈਸ਼ ਤੇ ਕੰਮ ਕਰਦੇ ਦੇयर इज नो ਕੰਟਰੈਕਟ, ਤੇ ਦੇयर इज no ਟਰੈਕ ਰੈਕੋਰਡ। ਜੇ ਬਾਚੋ ਕੋਰਟ ਕੋਲ ਜਾਣ ਵੀ ਮੈਂ ਤਾਂ ਇੰਨੇ ਘੰਟੇ ਕੰਮ ਕੀਤਾ, ਸ਼ੋ ਇਟ, ਰਾਈਟ, ਕਿੱਥੇ ਤੁਸੀਂ ਪੰਚਨ ਕੀਤਾ। ਸੋ if you can do everything where there is some sort of receipt, right? ਕੋਈ ਨਾ ਕੋਈ ਜੇ ਆਪਾਂ backtrack ਕਰੀਏ ਤਾਂ ਉਹ ਸਾਰਾ ਕੁਝ ਲਿਖ ਕੇ ਆਪਣਾ ਨਿਕਲ ਜਾਊਗਾ। So that's 50-50 on the employer and the employee, right? ਵੀ ਆਪਾਂ ਵੀ ਥੋੜੀ ਜੀ ਇਸ ਚੀਜ਼ ਬਾਰੇ ਸਰਚ ਕਰਿਆ ਕਰੀਏ ਜਦੋਂ ਆਪਾਂ ਕਿਸੇ ਜੌਬ ਵਿੱਚ ਜਾਣਾ ਆ ਵੀ ਕੀ ਕੁਛ ਇਹਦੇ ਵਿੱਚ ਹੋਊਗਾ, ਕਿਵੇਂ ਪੇ ਮਿਲੂਗੀ। ਉਹ ਜਦੋਂ ਤੁਹਾਡੇ ਕੋਲ ਸਾਰੇ ਡਾਕੂਮੈਂਟਸ ਹੋਣਗੇ, ਲੇਟਰ ਔਨ ਜੇ ਕੋਈ ਪ੍ਰੋਬਲਮ ਆਉਂਦੀ ਆ ਤੁਸੀਂ ਕੋਰਟ ਦੇ ਥਰੂ ਆਪਦੀ ਵੇਜਸ ਦੁਬਾਰਾ ਲੈ ਸਕਦੇ ਆ। ਬਟ ਜੇ ਤੁਸੀਂ ਕੈਸ਼ ਤੇ ਕੰਮ ਕਰਦੇ ਆ, ਦੇयर इज नो record of anything, then
ਅਨਫੋਰਚੂਨੇਟਲੀ ਤੁਸੀਂ ਆਪਣੇ ਆਪ ਨੂੰ ਉਸ ਸਿਚੁਏਸ਼ਨ 'ਚ ਪਾਇਆ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਡਰਿੰਕ ਐਂਡ ਡਰਾਈਵ ਦੀ। ਇਹ ਵੀ ਕਾਮਨ ਹੋ ਚੁੱਕਿਆ ਵਾ ਨਾ ਕਿ ਆਪਾਂ ਸੁਣਦੇ ਵੀ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਥਰੂ ਨਾ ਅੱਜ ਕੱਲ੍ਹ ਆਪਾਂ ਨੂੰ ਖਬਰ ਮਿੰਟਾਂ 'ਚ ਹੀ ਮਿਲ ਜਾਂਦੀ ਹੈ ਨਾ ਕਿ ਵੈਸੇ ਵੀ ਜਿਹੜੇ ਮੈਨੂੰ ਲੱਗਦਾ ਕਿ ਸਟੂਡੈਂਟ ਹੋ ਗਏ ਆਪਣੀ ਕਮਿਊਨਿਟੀ ਵੀ ਛੇਤੀ ਟਾਰਗੇਟ ਹੋ ਜਾਂਦੀ ਹੈ ਨਾ, ਕਿਉਂਕਿ ਇੱਕ ਤਾਂ ਇਹ ਹੁੰਦਾ ਵਾ ਕਿ ਆਪਾਂ ਅੱਗੇ ਜਾ ਕੇ PR ਵੀ ਲੈਣੀ ਹੁੰਦੀ ਆ ਨਾ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਨਿਊਜ਼ ਆ ਜਾਂਦੀ ਹੈ ਵੀ ਆਹ ਸਟੂਡੈਂਟ ਡਰਿੰਕ ਐਂਡ ਡਰਾਈਵ ਕਰਦਾ ਫੜਿਆ ਗਿਆ ਤੇ ਹੁਣ PR ਤੇ ਕੀ ਇਫੈਕਟ ਪਊਗਾ। ਹੁਣ ਤੁਸੀਂ ਦੱਸੋ ਸਾਨੂੰ ਵੀ ਜੇ ਕੋਈ ਸਟੂਡੈਂਟ ਡਰਿੰਕ ਐਂਡ ਡਰਾਈਵ ਕਰਦਾ, ਕੋਈ ਵੀ ਚਾਹੇ ਸਟੂਡੈਂਟ ਆ ਚਾਹੇ ਉਹ ਹਨਾ ਕੋਈ ਵੀ ਆ, ਤੇ ਉਹਦੇ ਕੀ ਚਾਰजेस ਆ? ਸੋ ਜੇ ਚਾਰजेस ਲੱਗ ਗਏ ਤਾਂ ਅੱਗੇ ਕੀ ਹੱਲ ਹੋਊਗਾ? ਤੁਸੀਂ ਐਕਚੁਅਲੀ ਬਹੁਤ ਸ਼ੌਕ ਹੋਗੇ ਕਿ ਕੱਲੇ ਸਟੂਡੈਂਟ ਨਹੀਂ ਡਰਿੰਕ ਐਂਡ ਡਰਾਈਵ ਕਰਦੇ, 70 ਸਾਲ ਦੇ ਬੰਦੇ ਵੀ ਕਰਦੇ ਆ। ਤਾਂ ਮੈਂ ਕਿਹਾ ਵੀ ਹਾਈਲਾਈਟ ਆਪਾਂ ਹੋ ਜਾਂਦੇ ਆ। ਐਗਜ਼ੈਕਟਲੀ, ਦੈਟਸ ਫਰੀ ਆਪਣੀ ਕਮਿਊਨਿਟੀ ਵਾਲੇ ਹੀ ਪੇਜ ਹਾਂਜੀ ਕਰਦੇ ਆ, ਰਾਈਟ? ਸੋ ਡਰਿੰਕਿੰਗ ਐਂਡ ਡਰਾਈਵਿੰਗ ਪਹਿਲੀ ਗੱਲ ਤਾਂ ਇਟਸ ਵੈਰੀ ਬ੍ਰੌਡ। ਉਹਦੇ ਵਿੱਚ ਕੀ ਕੁਝ ਇਨਕਲੂਡ ਹੁੰਦਾ ਉਹ ਵੀ ਬਹੁਤ ਬ੍ਰੌਡ ਆ। ਆਪਾਂ ਕਈ ਵਾਰੀ ਸੋਚਦੇ ਵੀ ਮੈਂ ਸ਼ਰਾਬ ਪੀਤੀ, ਮੈਂ ਗੱਡੀ ਚਲਾਈ, ਫੜਿਆ ਗਿਆ, ਦੈਟਸ ਡਰਿੰਕਿੰਗ ਐਂਡ ਡਰਾਈਵਿੰਗ। ਇਟਸ ਮੋਰ ਦੈਨ ਦੈਟ। ਈਵਨ ਜੇ ਤੁਸੀਂ ਆਪਦੇ ਆਪਦੇ ਡਰਾਈਵੇ ਤੇ ਪਾਰਕ ਕੀਤੀ ਹੋਈ ਗੱਡੀ ਐਂਡ ਯੂਰ ਇੰਟੌਕਸੀਕੇਟਡ, ਤੁਸੀਂ ਚਾਹੇ 2 ਘੰਟੇ ਪਹਿਲਾਂ ਪੀਤੀ ਸੀਗੀ, ਤੁਸੀਂ ਬੈਠੇ ਹੋ ਗੱਡੀ 'ਚ, ਉਹਦੇ ਵਿੱਚ ਵੀ ਤੁਹਾਨੂੰ ਚਾਰਜ ਲੱਗ ਸਕਦਾ ਹੈ। ਤੁਸੀਂ ਗੱਡੀ ਸਾਈਡ ਤੇ ਕੱਢ ਲਈ, ਯੂ ਰੀਅਲਾਈਜ਼ ਤੁਸੀਂ ਡਰਾਈਵ ਕਰਦੇ ਸੀ, ਮੈਂ ਹੁਣ ਠੀਕ ਨਹੀਂ ਫੀਲ ਕਰਦਾ, ਦਿਸ ਇਜ਼ ਨਾਟ ਸੇਫ, ਤੁਸੀਂ ਸਾਈਡ ਤੇ ਕੱਢ ਲਈ, ਯੂ ਕੈਨ ਸਟਿਲ ਗੈਟ ਚਾਰਜਡ। ਈਵਨ ਜੇ ਤੁਸੀਂ ਡਰਿੰਕ ਐਂਡ ਡਰਾਈਵ ਕਰਕੇ ਗੱਡੀ 'ਚ ਡਰਿੰਕ ਐਂਡ ਡਰਾਈਵ ਕਰਕੇ ਘਰੇ ਆਏ, ਗੱਡੀ ਪਾਰਕ ਕਰ ਲਈ, ਅੰਦਰ ਚਲੇ ਗਏ, ਜੇ ਕਿਸੇ ਨੇ ਉਸ ਟਾਈਮ ਦੇ ਵਿੱਚ ਪੁਲਿਸ ਨੂੰ ਕਾਲ ਕੀਤਾ ਜਾਂ ਕੋਈ ਸ਼ਿਕਾਇਤ ਕਰਤੀ ਵਿਦ ਆਈ ਥਿੰਕ ਦਿਸ ਪਰਸਨ ਇਜ਼ ਇੰਟੌਕਸੀਕੇਟਡ, 2 ਤੋਂ 3 ਘੰਟੇ ਬਾਅਦ ਵੀ ਜਦੋਂ ਤੁਸੀਂ ਘਰੇ ਪਹੁੰਚ ਗਏ ਉਸ ਤੋਂ ਬਾਅਦ ਵੀ ਪੁਲਿਸ ਆ ਕੇ ਤੁਹਾਨੂੰ ਚਾਰਜ ਕਰ ਸਕਦੀ ਹੈ। ਸੋ ਇਹ ਚੀਜ਼ ਬਹੁਤ ਜ਼ਿਆਦਾ ਬ੍ਰੌਡ ਹੁੰਦੀ ਆ ਐਂਡ ਯੂ ਹੈਵ ਟੂ ਬੀ ਵੈਰੀ ਕੇਅਰਫੁਲ। ਮੇਨ ਥਿੰਗ ਜਿਹੜੀ ਦੇਖੀ ਜਾਂਦੀ ਆ ਕਿ ਜੇ ਤੁਸੀਂ ਗੱਡੀ 'ਚ ਹੈਗੇ ਆ ਐਂਡ ਯੂ ਆਰ ਇੰਟੌਕਸੀਕੇਟਡ, ਚਾਹੇ ਉਹ ਗੱਡੀ ਮੂਵ ਨਹੀਂ ਕਰਦੀ, ਜੇ ਤੁਹਾਡੇ ਕੋਲ ਕੇਅਰ ਤੇ ਕੰਟਰੋਲ ਆ ਉਸ ਗੱਡੀ ਦਾ, ਮਤਲਬ ਤੁਹਾਡੇ ਕੋਲ ਚਾਬੀਆਂ ਹੈਗੀਆਂ, ਚਾਹੇ ਤੁਹਾਡੀ ਜੇਬ 'ਚ ਆ, ਤੁਸੀਂ ਲੰਮੇ ਪਏ ਗੱਡੀ 'ਚ, ਹਾਂਜੀ, ਇਫ ਦੇਰ ਇਜ਼ ਅ ਪੋਸੀਬਿਲਿਟੀ ਕਿ ਤੁਸੀਂ ਚਲਾ ਸਕਦੇ ਸੀ ਐਂਡ ਜਿਹੜਾ ਜੇ ਤੁਸੀਂ ਚਲਾਉਂਦੇ ਤੁਸੀਂ ਇੰਟੌਕਸੀਕੇਟਡ ਸਟੇਟ ਦੇ ਵਿੱਚ ਚਲਾਉਣਾ ਸੀਗਾ, ਫਿਰ ਵੀ ਤੁਹਾਡੇ ਤੇ ਚਾਰਜ ਲੱਗ ਸਕਦਾ ਹੈ। ਸੋ ਮੇਨ ਥਿੰਗ ਇਹ ਹੈ ਕਿ ਜੇ ਤੁਸੀਂ ਡਰਿੰਕ ਕਰਦੇ ਆ, ਤੁਸੀਂ ਗੱਡੀ ਦੇ ਨੇੜੇ ਤੇੜੇ ਵੀ ਨਾ ਜਾਓ, ਚਾਬੀ ਨਾ ਫੜੋ ਉਹ 'ਚ, just don't even, unless somebody else is driving, just don't even go near it. Uber taxi is much cheaper than paying for a lawyer. So number one thing is ਜਦੋਂ ਤੁਸੀਂ ਡਰਿੰਕ ਕਰ ਲੈਂਦੇ ਤੁਸੀਂ ਆਪਦਾ ਕੋਈ ਨਾ ਕੋਈ ਅਰੇਂਜਮੈਂਟ ਕਰ ਲਿਆ ਕਰੋ ਘਰੇ ਪਹੁੰਚਣ ਨੂੰ, ਕਿਉਂਕਿ ਡਰਿੰਕਿੰਗ ਐਂਡ ਡਰਾਈਵਿੰਗ ਦਾ ਚਾਰਜ ਬਹੁਤ ਆਮ ਦਿੱਤਾ ਜਾਂਦਾ ਆ ਤੇ ਇਹਦੇ ਰਿਪਰਕਸ਼ਨਸ ਵੀ ਬਹੁਤ ਹੁੰਦੇ ਆ। PR ਤੇ ਅਫੈਕਟ ਹੁੰਦਾ ਆ, ਤੁਹਾਡੇ ਜਿਹੜਾ ਵੀ ਇਮੀਗ੍ਰੇਸ਼ਨ ਸਟੇਟਸ ਆ ਉਹ ਤੇ ਅਫੈਕਟ ਹੁੰਦਾ ਆ, ਤੁਹਾਡੇ ਡਰਾਈਵਿੰਗ ਐਬਸਟ੍ਰੈਕਟ ਤੇ ਵੀ ਅਫੈਕਟ ਹੁੰਦਾ, ਤੁਹਾਡੇ ਇੰਸ਼ੋਰੈਂਸ ਤੇ ਵੀ ਅਫੈਕਟ ਪਊਗਾ। ਸੋ it has so many side effects ਕਿ ਜੇ ਤੁਸੀਂ ਨਾ ਹੀ ਕਰੋ it's easier। $20-30 ਦੀ Uber easier ਆ, ਤੁਹਾਨੂੰ ਇੰਨੇ ਮਹੀਨੇ ਚ ਤੁਸੀਂ ਜਿਹੜੇ ਕੋਰਟ ਸਿਸਟਮ ਵਿੱਚ ਖੱਜਲ ਹੋਗੇ ਉਹ ਸੈਪਰੇਟ, ਜਿਹੜਾ ਤੁਹਾਡਾ ਲੌਂਗ ਟਰਮ ਇਫੈਕਟ ਹੋਗਾ ਉਹ ਸੈਪਰੇਟ। ਉਹੀ ਚੱਕਰ ਆ ਨਾ ਕਿ ਗਲਤੀਆਂ ਆਪਾਂ ਸੋਚਦੇ ਨਹੀਂ ਹੈਗੇ, ਆਪਾਂ ਕਹਿੰਦੇ ਚੱਲ ਕਿਹੜਾ ਕੋਈ ਦੇਖਦਾ ਵਾ, ਪਰ ਕਈ ਵਾਰ ਨਾ ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ। ਤੇ ਅੱਜ ਤੱਕ ਤਾਂ ਅਸੀਂ ਵੀ ਸੁਣਦੇ ਹੁੰਦੇ ਸੀ ਕਿ ਡਰਿੰਕ ਐਂਡ ਡਰਾਈਵ, ਪਰ ਮੈਨੂੰ ਵੀ ਤੁਹਾਡੇ ਤੋਂ ਪਤਾ ਲੱਗਿਆ ਵੀ ਗੱਡੀ ਦੇ ਕੋਲ ਵੀ ਨਹੀਂ ਜਾਣਾ ਚਾਹ ਹਨਾ, ਇਹ ਚੀਜ਼ਾਂ ਦਾ ਆਪਾਂ ਨੂੰ ਨਹੀਂ ਸੀ ਪਤਾ। ਸੋ ਸਾਡੇ ਕੋਲ ਇੱਕ ਐਕਚੁਅਲੀ ਸਟੋਰੀ ਵੀ ਆਈ ਸੀਗੀ, ਮਲਟੀਪਲ ਟਾਈਮਸ ਹੀ ਆਈ ਹੋਈ ਆ ਵੀ ਕੁੜੀ ਦਾ ਖਰਚਾ ਮੁੰਡੇ ਵਾਲੇ ਦਿੰਦੇ ਆ ਇੰਡੀਆ 'ਚ, ਵਿਆਹ ਦਾ ਵੀ ਸਾਰਾ ਖਰਚਾ ਕਰਦੇ ਆ, ਉਹਦੀ ਸਟੱਡੀ ਦਾ ਵੀ, ਉਹਨੂੰ ਇੱਥੇ ਭੇਜਣ ਤੱਕ ਦਾ ਵੀ ਖਰਚਾ ਦਿੰਦੇ ਆ। ਫਿਰ ਕੁੜੀ ਮੁੰਡੇ ਨੂੰ ਇੱਥੇ ਬੁਲਾ ਲੈਂਦੀ ਹੈ ਵਰਕ ਪਰਮਿਟ ਤੇ, ਆਪਦੇ ਹਸਬੈਂਡ ਨੂੰ, ਇੱਥੇ ਆ ਕੇ ਉਹ ਓਨੈਸਟਲੀ ਦੱਸ ਦਿੰਦੀ ਆ ਵੀ ਮੇਰਾ ਤੇਰਾ ਰਾਹ ਅੱਡ ਆ, ਮੈਂ ਤੈਨੂੰ ਇੱਥੇ ਬੁਲਾ ਲਿਆ ਜੋ ਕਿ ਆਪਣਾ ਕੰਟਰੈਕਟ ਸੀਗਾ, ਇੱਥੇ ਤੈਨੂੰ ਬੁਲਾ ਲਿਆ, ਇਹ ਤੋਂ ਗਾ ਤੂੰ ਆਪਦਾ ਦੇਖ ਮੈਂ ਆਪਦਾ ਦੇਖਣਾ। ਮੁੰਡੇ ਵਾਲੇ ਫਿਰ ਕਹਿੰਦੇ ਆ ਵੀ ਦ ਕੰਟਰੈਕਟ ਵਾਸ till PR, not ਵੀ ਮੁੰਡਾ ਇੱਥੇ ਤੱਕ ਆਵੇ, that's it, right? ਤੇ ਮੁੰਡੇ ਵਾਲੇ ਕਹਿੰਦੇ ਵੀ ਸਾਡਾ ਖਰਚਾ ਵਾਪਸ ਕਰੋ। ਸੋ ਟੈਕਨੀਕਲੀ ਇਹਦੇ ਚ ਕੀ ਪ੍ਰੋਬਲਮ ਆ ਵੀ ਜਿਹੜਾ ਕੰਟਰੈਕਟ ਮੈਰਿਜ ਆ ਉਹ ਤਾਂ ਸਟਾਰਟ ਤੋਂ ਹੀ ਕੈਨੇਡੀਅਨ ਗਵਰਨਮੈਂਟ ਕਹਿੰਦੀ ਆ ਵੀ ਫਰਾਡ ਹੈ, ਰਾਈਟ? ਸੋ ਜੇ ਤੁਸੀਂ ਕੋਰਟ ਕੋਲ ਜਾ ਕੇ ਕਹਿੰਦੇ ਆ ਵੀ ਮੈਂ ਤਾਂ ਸਾਡੇ ਤਾਂ ਇਹ ਹੋਇਆ ਸੀ ਵੀ ਇਹਨੇ ਮੈਨੂੰ ਬੁਲਾਉਣਾ ਆ, ਅਸੀਂ ਵਿਆਹ ਤਾਂ ਕਰਨਾ ਆ, then you're in trouble, ਕਿਉਂਕਿ ਤੁਸੀਂ ਫਰਾਡ ਕੀਤਾ, ਕਿਉਂਕਿ ਤੁਸੀਂ ਵਿਆਹ ਜੈਨੂਇਨ ਨਹੀਂ ਕੀਤਾ, ਫਿਰ ਤੁਸੀਂ ਬਸ ਇੱਥੇ ਆਉਣ ਕਰਕੇ ਕੀਤਾ ਬੇਸਿਕਲੀ। ਐਗਜ਼ੈਕਟਲੀ, ਚਾਹੇ ਤੁਸੀਂ ਜਿੰਨੀ ਮਰਜ਼ੀ ਫੋਟੋਆਂ ਲਾ ਲਓ, ਮੂਵੀਆਂ ਲਾ ਲਓ, ਪ੍ਰੀ ਵੈਡਿੰਗ ਲਾ ਲਓ, if you didn't come here you're in trouble, right? ਸੈਕੰਡ, ਜਿਹੜਾ ਤੁਸੀਂ ਖਰਚਾ ਕੀਤਾ ਆ ਅਗੇਨ ਉਹ ਸਾਰਾ ਕੁਝ ਇੱਕ ਫਰਾਡ ਚੋਂ ਨਿਕਲਿਆ ਆ। ਸੋ ਨਹੀਂ, ਤੁਸੀਂ ਟੈਕਨੀਕਲੀ ਇੱਥੇ ਆ ਕੇ ਨਹੀਂ ਕਹਿ ਸਕਦੇ ਵੀ ਕੁੜੀ ਮੇਰਾ ਖਰਚਾ ਵਾਪਸ ਕਰੇ ਜਿਹੜਾ ਅਸੀਂ ਇੰਡੀਆ ਕੀਤਾ ਸੀਗਾ। ਸੋ ਇਹ ਚੀਜ਼ ਮੁੰਡਿਆਂ ਨੂੰ ਵੀ ਕੇਅਰਫੁਲ ਹੋਣਾ ਚਾਹੀਦਾ ਆ, ਕੁੜੀਆਂ ਨੂੰ ਵੀ, ਜਿਹਦੇ ਨਾਲ ਵੀ ਇਹ ਸਿਚੁਏਸ਼ਨ ਹੁੰਦੀ ਹੈ, ਬੀ ਅ ਲਿਟਲ ਬਿਟ ਕੇਅਰਫੁਲ, ਕਿਉਂਕਿ ਤੁਸੀਂ ਫਿਰ ਦੋਨੋਂ ਗੱਲਾਂ 'ਚ ਫਸਦੇ ਹੋ। ਚਲੋ ਲਾ ਦਿੱਤੇ ਵੈਸੇ ਉਹ ਤਾਂ ਡਿਫਰੈਂਟ, ਪਰ ਜੇ ਤੁਸੀਂ ਮੰਗੋਗੇ ਨਾ ਫਿਰ ਵੀ ਉਹਦੇ 'ਚ ਮੁੰਡਾ ਹੀ ਫਸੂਗਾ, ਕਿਉਂਕਿ ਕੋਰਟ ਨੇ ਕਹਿਣਾ ਵੀ ਤੁਸੀਂ ਇਹਦਾ ਮਤਲਬ ਵਿਆਹ ਹੀ ਇਸ ਚੱਕਰ 'ਚ ਕਰਵਾਇਆ ਸੀ ਕਿ ਮੈਂ ਬਾਹਰ ਆਉਣਾ। ਬਹੁਤ ਸਾਰੇ ਲੋਕਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ ਨਾ, ਉਹ ਇਹੀ ਪ੍ਰੈਸ਼ਰਾਈਜ਼ ਕਰਦੇ ਆ ਕੁੜੀ ਨੂੰ ਕਿ ਮੇਰੇ ਪੈਸੇ ਦੇ ਜਿਹੜੇ ਇੰਨੇ ਲੱਗੇ ਸੀਗੇ।
ਹਾਂਜੀ ਸੋ ਇਹ ਵੀ ਆਪਾਂ ਨੂੰ ਚਲੋ ਅੱਜ ਇੱਕ ਨਵੀਂ ਗੱਲ ਪਤਾ ਲੱਗੀ ਹੈ ਕਿ ਜੇ ਤੁਸੀਂ ਪੈਸੇ ਮੰਗਦੇ ਵੀ ਹੋ ਤਾਂ ਵੀ ਤੁਸੀਂ ਫਸਦੇ ਹੋ। ਹੁਣ ਤੁਸੀਂ ਸਾਨੂੰ ਦੱਸੋ ਕਿ ਜੇ ਜਿਵੇਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਸੋ ਕਿਵੇਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ ਨਾ, ਕਿਉਂਕਿ ਇੱਕ ਵਧੀਆ ਬੰਦੇ ਦੀ ਐਡਵਾਈਸ ਮੇਰੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਹਾਂਜੀ we're on all social media platforms, so ਸਾਡੀ ਫਰਮ TikTok ਤੇ Instagram ਤੇ ਵੀ ਹੈਗੀ ਆ। ਬਾਕੀ ਤੁਸੀਂ ਸਾਨੂੰ Google ਤੇ ਸਰਚ ਕਰ ਸਕਦੇ ਆ ਬਾਟ ਲਾਅ ਪ੍ਰੋਫੈਸ਼ਨਲ ਕਾਰਪੋਰੇਸ਼ਨ। ਅਸੀਂ ਬਰੈਂਪਟਨ ਚ ਲੋਕੇਟਡ ਆ, ਬਰੈਂਪਟਨ ਕੋਰਟ ਹਾਊਸ ਦੀ ਬੈਕ ਸਾਈਡ ਤੇ। ਤੁਸੀਂ ਹਮੇਸ਼ਾ ਸਾਨੂੰ ਕਾਲ ਕਰ ਸਕਦੇ ਆ, you can text us, email us and we'd be more than happy to ਸਾਡਾ ਮੇਨ ਕੰਟੈਕਟ ਨੰਬਰ ਹੈਗਾ ਆ for general inquiries 9059656562। ਜੇ ਤੁਹਾਡਾ ਕ੍ਰਿਮੀਨਲ ਮੈਟਰ ਤੁਸੀਂ ਮੈਨੂੰ ਡਾਇਰੈਕਟਲੀ ਕਾਲ ਕਰ ਸਕਦੇ ਆ at 647-507-6562। ਸੋ ਜੇ ਤੁਹਾਨੂੰ ਵੀ ਕਿਸੇ ਵੀ ਲੀਗਲ ਐਡਵਾਈਸ ਦੀ ਲੋੜ ਆ ਤਾਂ ਤੁਸੀਂ ਜਦੋਂ ਮਰਜ਼ੀ ਮੈਮ ਨੇ ਆਪਣੇ ਕੰਟੈਕਟ ਨੰਬਰ ਦਿੱਤੇ ਹੋਏ ਆ, ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਬੈਸਟ ਐਡਵਾਈਸ ਜਿਹੜੀ ਆ ਉਹ ਲੈ ਸਕਦੇ ਆ। ਸੋ ਜਿੰਨੇ ਵੀ ਕੁਐਸਚਨਸ ਤੁਸੀਂ ਸਾਨੂੰ ਕਹੇ ਸੀਗੇ ਕਵਰ ਕਰਨ ਨੂੰ ਹੈ ਨਾ, ਕਿਉਂਕਿ ਇਹ ਤੁਹਾਡੇ ਕਮੈਂਟ ਹੀ ਸੀਗੇ ਜਿਹੜੇ ਸਾਨੂੰ ਆਏ ਸੀਗੇ, ਤੁਹਾਡੀਆਂ ਹੀ ਐਗਜ਼ਾਮਪਲ ਸੀਗੀਆਂ ਜਿਹੜੀਆਂ ਆਪਾਂ ਮੈਮ ਨਾਲ ਸ਼ੇਅਰ ਕੀਤੀਆਂ ਤੇ ਤੁਹਾਨੂੰ ਸੁਝਾਅ ਵੀ ਦੱਸੇ ਕਿ ਤੁਸੀਂ ਇਸ ਸਿਚੁਏਸ਼ਨ 'ਚ ਕੀ ਕਰ ਸਕਦੇ ਹੋ। ਸੋ ਉਮੀਦ ਕਰਦੇ ਕਿ ਤੁਹਾਨੂੰ ਸਾਡੀ ਇਹ ਵੀਡੀਓ ਜਿਹੜੀ ਆ ਵਧੀਆ ਲੱਗੀ ਹੋਊਗੀ। ਸੋ ਬਹੁਤ ਛੇਤੀ ਮਿਲਦੇ ਹਾਂ ਇੱਕ ਹੋਰ ਵਧੀਆ ਜਿਹੇ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।